जस्ट देख रहे हो तुसीं, मैं के पी सिंह टू द पॉइंट तुहाडा सब का स्वागत करता। किसान अंदोलन लगातार तेज़ होता जा रहा, लगातार उत्थे जिहड़ा किसानों का इकट्ठ है, मजदूरों का इकट्ठ है, होर जथेबंदियों का इकट्ठ है, वह पहुँचता जा रहा। इस सब के विचाले बयानबाजियां भी हो रही, चर्चावां इत्थों तक चला दित्तियां गईयां कि केंद्र वालों सद्दा भेजा जा रहा, तो किसानों ने कहा जब तक लिखती सद्दा नहीं आता उद तक कुछ भी मंजूर नहीं गा। इस सब के विचाले ये भी कहा गया कि केंद्र बिना शर्त जे गलबात करेगी तो असीं करांगे। नाल किसानां ने एक शर्त भी रख दी है कि बराड़ी जिहड़ी ओपन जेल तुसीं बनाई हुई है उस नूं ओपन जेल वांगू ना ट्रीट किया जाए, जिहड़े किसान ने उत्थे रुकना जां जिहड़े कारकुन ने रुकना उह रुक सकदा, जिहड़ा आना जावे आ सकदा जा सकदा, इहो जी व्यवस्था होनी चाहीदी है। तो इस सब दे विचाले किसान जथेबंदियां ने यह भी कहा कि केंद्र दे पंज झूठ असीं बेनकाब कीते आ। इस सब दे विचाले प्रधानमंत्री नरेंद्र मोदी वाराणसी में संबोधन करते, उसे संबोधन के विचाले वह खेती कानून के फायदे गिनाते हैं, तो नाले कहते हैं कि किसानों को गुमराह किया जा रहा। साडा सवाल क्यों होगा किहड़े मोड़ पर किसान अंदोलन, चर्चा में अगे वधाउण तों पहलां सुन लईए किसान जथेबंदियां की कह रही, सियासदान की कह रहे हैं, प्रधानमंत्री की कह रहे हैं, वो सुनांगे तो फिर चर्चा के बतावांगे। अपप्रचार किया जाता है कि भाई फैसला तो ठीक है लेकिन पता नहीं इससे आगे चलकर क्या क्या होगा, और फिर कहते हैं ऐसा होगा जो अभी हुआ ही नहीं है, जो कभी होगा ही नहीं, उसको लेकर समाज में भ्रम फैलाया जाता है। ऐतिहासिक कृषि सुधारों के मामले में भी जानबूझकर यही खेल खेला जा रहा है। आज चार दिन से देश के किसान अपने मन की बात मोदी जी को सुनाने आए हैं, तो हमने जो मोदी जी को बोला है कि किसानों के मन की बात सुनो वरना आपको बहुत महंगा पड़ेगा और इसका जो सबक आपको मिलेगा, आप और आपकी पार्टी और ये रूलिंग पार्टी और भारत सरकार को हमेशा हमेशा याद रहेगा। इसके लिए हमारे किसान आठ पार की लड़ाई लड़ने के लिए आए हैं। ये एक ऐतिहासिक घड़ी है। इस आंदोलन ने अब तक पांच झूठों का पर्दाफाश कर दिया है। पहला झूठ क्या था कि इसका विरोध किसान नहीं कर रहे, बिचौलिए कर रहे हैं। अब आप देख लीजिए ये जो हजारों लाखों लोग इस वक्त हैं, जो मीलों मील तक खड़े हुए हैं, शांति से अपनी ट्रैक्टर ट्रॉली में बैठे हैं, मैं नहीं बोलूंगा, आप जाके चेक कर लीजिए इसमें कितने बिचौलिए हैं, कितने आड़ती हैं, कितने व्यापारी हैं, इसका फैसला आप कर लीजिएगा। बड़ा सवाल इस डिबेट के जो पूछा जाएगा, बड़ा सवाल अस ये पूछांगे कि किसानों के मन की बात संजीदगी ना सुनने का मन बनाएगी केंद्र सरकार। इस सवाल पर बहस होगी। पैनल साडा मौजूद है, उन्होंने तारुफ करा रहा फटाफट, मलविंदर सिंह माली पोलीटिकल कमेंटेटर ने, दीवान अमित अरोड़ा भारतीय जनता पार्टी के बुला रहे, हरदीप सिंह किंगरा कांग्रेस के बुला रहे, जगतार संघेड़ा आम आदमी पार्टी के बुला रहे, सारे मैं उन्होंने बहुत स्वागत करते हैं जी। सत श्री अकाल जी। सब तो पहला सवाल है दीवान अमित अरोड़ा जी, तुहानू करना चाहूँगा। दीवान अमित अरोड़ा जी, सर 3 दिसंबर वाला जिहड़ा तुसीं सद्दा दित्ता सीगा किसान जथेबंदियां नूं, उस ते भी संकट खड़ा हो गया, किसान जथेबंदियां ने कहा कि उनकी तो हुण वैल्यू नहीं रही जिस तरीके नाल तुसीं अड़ी कर रहे हो। दीवान अमित अरोड़ा जी, तुसीं चाहुंदे नहीं गलबात अगे वधे सर? दीवान जी, केंद्र वालों के पी सिंह जी, सब तो पहले तो मैं बधाई देना चाहना अज गुरु नानक देव जी के गुरपुरब से, तुहाडे चैनल नूं और समूचे बैठे पैनल नूं और समूची साध संगत नूं अज गुरपुरब दे दिहाड़े ते बहुत बहुत बधाई। चलो तुहानूं वी बहुत मुबारकां जी दीवान अमित अरोड़ा जी, इन्हां मुबारकां दे नाल गुरु नानक साहब ने जिहड़ा सरबत दे भले दी गल कीती सर, तुसीं वी उहदी गल करो सर अज। दीवान अमित अरोड़ा जी बोलो। जिहड़ी गल अज विशे जिहड़ा तुसीं दख्या वा, केंद्र ने बिलकुल साफ मन दे नाल किसानां नूं जिहड़ा उह सद्दा दित्ता सी गल्लबात करन दा, और केंद्र ने भारत के गृह मंत्री श्री अमित शाह जी ने बकायदा मीडिया दे विच आके ये बयान दिता कि सरकार जिहड़ी है भारत सरकार किसानां दी हर गल ते विचार करन लई तैयार है, लेकिन किसानां ने जिद करके कहा कि भई असी जिहड़ा है इत्थे ही धरना लावांगे, असी सड़कां नूं जाम करांगे। दूजे पासे पंजाब दे मुख्यमंत्री कैप्टन अमरिंदर सिंह
श्रोमणी अकाली दल दे सुखबीर सिंह बादल ये लीडर कह रहे हैं कि किसान राष्ट्रवादी ने, तो मैं ये अपील करदा वा किसान भरावां नूं कि जे असीं राष्ट्रवादी हाँ तो 5000 ट्रक जिहड़ा है वह बार्डर ते दूसरिया स्टेटां दा खड़ा है, जे असीं राष्ट्रवादी हाँ तो वह भी किसानां दे फसल जिहड़ी है उन्हां ट्रकां दे विच है, सेब की फसल खराब हो रही है जिहड़ा कि 4 to 5 दिन बाद खराब हो जाता, तो मेरा मेरी ये अपील है किसान भरावां नूं कि भी असीं सारे राष्ट्रवादी हाँ और राष्ट्रवादी किसान जिहड़े है ਉਹ ਰਾਸ਼ਟਰ ਦਾ ਨੁਕਸਾਨ ਬਿਲਕੁਲ ਨਹੀਂ ਹੋਣਦੇ। ਦਵਾਨਾ ਮਿਤਰੋੜਾ ਜੀ ਮੇਰੀ ਤਕੀਦ ਹੈ ਸਰ, ਦਵਾਨਾ ਮਿਤਰੋੜਾ ਜੀ ਰਾਸ਼ਟਰਵਾਦ ਵਾਲੇ ਆਪਾਂ ਲਾਇਸੈਂਸ ਨਾ ਵੰਡੀਏ ਸਰ। ਦਵਾਨਾ ਮਿਤਰੋੜਾ ਜੀ ਮੇਰਾ ਬੜਾ ਸੰਖੇਪ ਸਵਾਲ ਹੈ, ਦਵਾਨਾ ਮਿਤਰੋੜਾ ਜੀ ਤੁਹਾਨੂੰ ਸੇਬ ਖਰਾਬ ਹੁੰਦਾ ਤਾਂ ਖਰਚਾ ਸਰ ਸਤਾ ਰਿਹਾ, ਜਿਹੜੀ ਕਿਸਾਨਾਂ ਦੀ ਜ਼ਿੰਦਗੀ ਬਰਬਾਦ ਹੋ ਜੂਗੀ, ਜਿਹੜੇ ਉਹਨਾਂ ਦੇ ਗਾਂ ਉਹਨਾਂ ਦੀ ਔਲਾਦ ਹੈ ਉਹਨਾਂ ਦਾ ਭਵਿੱਖ ਖਰਾਬ ਹੋ ਜੂ ਸਰ, ਉਹਨਾਂ ਦੀ ਚਿੰਤਾ ਨਹੀਂ ਹੈਗੀ ਤੁਹਾਨੂੰ ਦਵਾਨਾ ਮਿਤਰੋੜਾ ਜੀ? ਨਹੀਂ ਨਹੀਂ, ਸੇਬ ਵੀ ਕਿਸਾਨਾਂ ਦਾ ਹੀ ਹੈ, ਸੇਬਾਂ ਦੀ ਫਸਲ ਵੀ ਕਿਸਾਨਾਂ ਦੀ ਹੀ ਹੈ। ਨਹੀਂ ਹੈਗਾ ਸਰ, ਦਵਾਨਾ ਮਿਤਰੋੜਾ ਜੀ ਕਿਸਾਨ ਜਥੇਬੰਦੀਆਂ ਨੇ ਇਹੀ ਕਿਹਾ ਕਿ 5 ਝੂਠ ਬੇਨਕਾਬ ਕਰਤੇ ਅਸੀਂ, ਤੁਸੀਂ ਵਿਚੋਲਿਆਂ ਅੰਦੋਲਨ ਸੱਦਿਆ ਇਹਨੂੰ, ਉਹ ਗਲਤ ਸਾਬਤ ਹੋਇਆ, ਤੁਸੀਂ ਕਿਹਾ ਸਿਆਸੀ ਪਾਰਟੀਆਂ ਦੇ ਪਿੱਛੇ ਉਹ ਗਲਤ ਸਾਬਤ ਹੋਇਆ, ਤੁਸੀਂ ਕਿਹਾ ਕਿ ਇਹ ਪੰਜਾਬ ਦਾ ਅੰਦੋਲਨ ਹੈ ਉਹ ਸਰ ਗਲਤ ਸਾਬਤ ਹੋਇਆ, ਉਹ ਸਭ ਕੁਝ ਤਾਂ ਗਲਤ ਸਾਬਤ ਕਰੀ ਜਾਂਦੇ ਦਵਾਨਾ ਮਿਤਰੋੜਾ ਜੀ, ਹਜੇ ਵੀ ਤੁਹਾਨੂੰ ਕੋਈ ਸ਼ੱਕ ਹੈ? ਇੱਦਾਂ ਹੈ ਕੇਪੀ ਸਿੰਘ ਜੀ, ਅੱਜ ਵੀ ਮੀਡੀਆ ਤੁਸੀਂ ਚੈਨਲ ਜੀ ਟੀਵੀ ਔਨ ਕਰ ਲਓ, ਇੱਕ ਕਿਸਾਨ ਇੱਕ ਮੀਡੀਆ ਤੇ ਆ ਕੇ ਕਹਿ ਰਿਹਾ ਜੀ 10 ਰੁਪਏ ਸਾਨੂੰ ਪਿਆਜ਼ ਦੇ ਮਿਲਦੇ ਆ, ਬਾਜ਼ਾਰ ਦੇ ਵਿੱਚ 80 ਰੁਪਏ ਵਿਕਦਾ, ਉਹ 70 ਰੁਪਏ ਵਿਚਕਾਰਲੇ ਜਿਹੜੇ ਆ ਉਹ ਕਿੱਥੇ ਜਾਂਦੇ ਆ? ਮੈਨੂੰ ਕੇਪੀ ਸਿੰਘ ਜੀ ਤੁਸੀਂ ਜਵਾਬ ਦੇ ਦਿਓ ਸਰ। 6 ਸਾਲਾਂ 'ਚ ਤੁਸੀਂ ਕੀ ਕਰ ਲਿਆ ਸਰ ਉਹਨਾਂ ਵਿਚੋਲਿਆਂ ਦਾ? ਸਰ ਕੀ ਕਰ ਲਿਆ, ਕਿਹੜੇ ਵਿਚੋਲੇ ਸਰ, ਤੁਸੀਂ ਇਹ ਤਾਂ ਦੱਸ ਦਿਓ ਸਰ। ਤੁਸੀਂ ਕਿਸਾਨ ਦੱਸਣ ਜਾਂ ਤੁਸੀਂ ਦੱਸੋ, ਮੀਡੀਆ ਦੱਸੇ ਜਾਂ ਪੈਨਲ, ਸਰਕਾਰ ਨੂੰ ਨਹੀਂ ਪਤਾ ਸਰ, ਸਰਕਾਰ ਨੂੰ ਨਹੀਂ ਪਤਾ, ਮੀਡੀਆ ਦੱਸੇ ਸਰ ਵਿਚੋਲੇ ਕੌਣ ਹੈ? ਦੇਖੋ ਭਾਰਤ ਸਰਕਾਰ ਚਾਹੁੰਦੀ ਹੈ ਜੇ ਬਾਜ਼ਾਰ 'ਚ 80 ਰੁਪਏ ਵਿਕਦਾ ਪਿਆਜ਼ ਤੇ ਘੱਟੋ ਘੱਟ ਕਿਸਾਨ ਨੂੰ 30-40 ਰੁਪਏ ਮਿਲਣਾ ਚਾਹੀਦੇ ਆ, ਹੁਣ ਕਿਸਾਨ ਨੂੰ 10 ਰੁਪਏ ਕਿਉਂ ਮਿਲਦੇ ਆ? ਭਾਰਤੀ ਜਨਤਾ ਪਾਰਟੀ ਦਾ ਇਹ ਚਾਹੁੰਦੀ ਹੈ। ਚਲੋ ਠੀਕ ਹੈ ਦਵਾਨਾ ਮਿਤਰੋੜਾ ਜੀ, ਆਪਾਂ ਸਮਾਂ ਖਰਾਬ ਕਰਾਂਗੇ ਸਰ, ਆਪਾਂ ਇਸ ਇਸ਼ੂ ਨੂੰ ਅੱਗੇ ਵਧਾ ਕੇ 40 ਰੁਪਏ ਬੈਣ, ਮੈਂ ਸਮਝ ਸਕਦਾ ਸਰ ਤੁਹਾਡੀ ਲਾਈਨ, ਸਮਝ ਸਕਦਾ। ਹਰਦੀਪ ਸਿੰਘ ਕਿੰਗਰਾ ਸਰ, ਕਿਸਾਨ ਜਥੇਬੰਦੀਆਂ ਨੇ ਸਾਰੇ ਝੂਠ ਬੇਨਕਾਬ ਕਰਤੇ ਆ ਜੋ ਉਹਨਾਂ ਨੇ ਦਾਅਵੇ ਕੀਤੇ ਆ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਸਰ, ਉਹਨਾਂ ਕਾਂਗਰਸ ਨੂੰ ਨੇੜੇ ਲੱਗਣ ਦੇ ਰਹੇ ਆ, ਈਵਨ ਕਿ ਕੌਮੀ ਮੀਡੀਆ ਦਾ ਵੀ ਵਿਰੋਧ ਕੀਤਾ ਜਾ ਰਿਹਾ ਉੱਥੇ ਕੁਝ ਚੈਨਲਸ ਦਾ। ਹਰਦੀਪ ਸਿੰਘ ਕਿੰਗਰਾ, ਕਿਸਾਨ ਇਹ ਸਹੀ ਫੈਸਲਾ ਕਰਦੇ ਪਏ ਆ ਜਾਂ ਤੁਹਾਨੂੰ ਉਹਦੇ ਵਿੱਚ ਕੋਈ ਖਾਮੀ ਲੱਗਦੀ ਪਈ ਹੈ? ਹਰਦੀਪ ਸਿੰਘ ਕਿੰਗਰਾ ਦੇਖੋ, ਕਿਉਂਕਿ ਮੈਨੂੰ ਕੋਈ ਇਹਦੇ 'ਚ ਖਾਮੀ ਨਹੀਂ ਲੱਗਦੀ, ਮੈਂ ਅੱਜ ਫੇਸਬੁੱਕ 'ਤੇ ਵੀ ਲਿਖਿਆ ਕਿ ਮੈਂ ਕਾਂਗਰਸ ਦਾ ਸਪੋਕਸਪਰਸਨ ਹਾਂ, ਇਸ ਕਰਕੇ ਮੈਂ ਕਿਸਾਨਾਂ ਦੇ ਕਿਸੇ ਵੀ ਅੰਦੋਲਨ ਦੇ ਵਿੱਚ ਜਾਂ ਉਹਨਾਂ ਦੇ ਕਿਸੇ ਵੀ ਥਾਂ 'ਤੇ ਨਹੀਂ ਗਿਆ, ਨਾ ਮੈਂ ਜਾ ਸਕਦਾ ਨਾ ਮੈਂ ਜਾਣਾ ਚਾਹੁੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਕੇਂਦਰ ਦੀ ਸਰਕਾਰ ਇਹ ਕਹੇ ਕਿ ਇਹ ਪੋਲੀਟੀਕਲੀ ਮੋਟੀਵੇਟਡ ਕੋਈ ਐਜੀਟੇਸ਼ਨ ਹੈ। ਇਹ ਐਜੀਟੇਸ਼ਨ ਜਿਹੜੀ ਹੈ ਇਹ ਪੈਨ ਪੋਲੀਟੀਕਲ ਪਾਰਟੀ ਹੈ, ਬੀਜੇਪੀ ਦੇ ਆਪਦੇ ਕਿਸਾਨ ਵਿੰਗ ਦੇ ਕਈ ਬੰਦਿਆਂ ਨੇ ਅਸਤੀਫੇ ਦੇ ਦਿੱਤੇ ਹੈ। ਅੱਜ ਲੋਕ ਜਿਹੜੀ ਪਾਰਟੀ ਹੈ, ਲੋਕਤਾਂਤਰਿਕ ਪਾਰਟੀ ਹੈ, ਉਹਨਾਂ ਦੇ ਪ੍ਰਧਾਨ ਜਿਹੜੇ ਬੈਨੀਵਾਲ ਹੈ, ਉਹਨਾਂ ਨੇ ਅਮਿਤ ਸ਼ਾਹ ਜੀ ਨੂੰ ਸਿੱਧਾ ਲਿਖ ਦਿੱਤਾ ਹੈ ਕਿ ਜੇ ਤੁਸੀਂ ਕਿਸਾਨਾਂ ਦੀ ਗੱਲ ਨਹੀਂ ਸੁਣੋਗੇ ਤਾਂ ਅਸੀਂ ਤੁਹਾਡੇ ਨਾਲ NDA ਨਾਲ ਆਪਣਾ ਸੰਬੰਧ ਜਿਵੇਂ ਅਕਾਲੀ ਦਲ ਤੋੜ ਕੇ ਚੜਿਆ ਗਿਆ ਤੋੜ ਸਕਦੇ ਹਾਂ। ਇਸ ਕਰਕੇ ਕੇਂਦਰ ਸਰਕਾਰ ਇਹਨੂੰ ਕਦੇ ਸਿੱਖਾਂ ਦਾ ਅੰਦੋਲਨ ਕਹਿੰਦੀ ਹੈ, ਕਦੇ ਖਾਲਿਸਤਾਨੀਆਂ ਦਾ ਅੰਦੋਲਨ ਕਹਿੰਦੀ ਹੈ, ਕਦੇ ਇਹਨੂੰ ਇਹ ਕਹਿੰਦੇ ਆ ਕਿ ਇਹ ਜਿਹੜਾ ਪੰਜਾਬ ਦੇ ਇਕੱਲੇ ਕਿਸਾਨਾਂ ਦਾ ਅੰਦੋਲਨ ਹੈ, ਕਦੇ ਕਹਿੰਦੇ ਆ ਕਾਂਗਰਸੀਆਂ ਨੇ ਚਲਾਇਆ ਅੰਦੋਲਨ ਹੈ। ਇਹ ਸਾਰੀਆਂ ਗੱਲਾਂ ਝੂਠ ਹੈ। ਕਿਸਾਨ ਜਿਹੜਾ ਹੈ ਉਹ ਨੱਪਿਆ ਪਿਆ ਸੀ ਕਈ ਚਿਰ ਦਾ, ਉਹ ਸਪਰਿੰਗ ਦੇ ਵਿੱਚ ਤੜ ਵੱਧਦੀ ਰਹੀ। ਬਦਕਿਸਮਤੀ ਬੀਜੇਪੀ ਦੀ, ਜਿਨ੍ਹਾਂ ਨੇ ਕਾਨੂੰਨ ਪਾਸ ਕਰਤੇ ਤੇ ਸਪਰਿੰਗ ਇਹਨਾਂ ਦੇ ਮੱਥੇ 'ਚ ਵੱਜਿਆ ਬਣਾ ਕੇ ਜਦੋਂ ਛੁੱਟ ਗਿਆ ਥੱਲਿਓ, ਕਿਉਂਕਿ ਇਹਨਾਂ ਨੇ ਸਪਰਿੰਗ ਤੋਂ ਭਾਰ ਚੱਕਤਾ। ਇਸ ਕਰਕੇ ਬੀਜੇਪੀ ਨੂੰ ਸੋਚਣਾ ਚਾਹੀਦਾ। ਮੈਨੂੰ ਸਮਝ ਨਹੀਂ ਆਉਂਦੀ ਕਿ ਬੀਜੇਪੀ ਨੂੰ ਕਿਸਾਨਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ ਦੇਸ਼ ਦੇ ਵਿੱਚ। ਇਹ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਕਿਹੜੀ ਸਿਆਸਤ ਹੈ, ਕੋਈ ਵੱਡੀ ਚਾਲ ਹੈ ਅਮਿਤ ਸ਼ਾਹ ਤੇ ਮੋਦੀ ਜੀ ਦੀ? ਇਹ ਸਮਝਣੀ ਪਏਗੀ ਲੋਕਾਂ ਨੂੰ, ਚਲੋ ਇਹਨਾਂ ਨੂੰ ਵੋਟਾਂ ਨਹੀਂ ਚਾਹੀਦੀਆਂ ਕਿਸਾਨਾਂ ਦੀਆਂ। ਮਸਲਾ ਤਾਂ ਇਹ ਹੈ ਸਰ ਕਿੰਗਰਾ ਸਾਹਿਬ, ਵੋਟਾਂ ਤੱਕ ਹੀ ਆ ਕੇ ਰੁਕ ਜਾਂਦਾ ਸਾਰਾ ਕੁਝ। ਮਸਲਾ ਸਰ ਇਹੀ ਹੈ ਕਿੰਗਰਾ ਸਾਹਿਬ, ਵੋਟਾਂ ਤੱਕ ਆ ਕੇ ਰੁਕ ਜਾਂਦਾ ਸਰ ਸਾਰਾ ਕੁਝ, ਦਿੱਕਤ ਇਹੀ ਹੈ। ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਆ, ਕੇਂਦਰ ਸਰਕਾਰ ਕੀ ਕਰਨਾ ਚਾਹ ਰਹੀ ਹੈ ਅਤੇ ਕਿਸਾਨ ਜਥੇਬੰਦੀਆਂ ਕੀ ਕਰਨਾ ਚਾਹ ਰਹੀਆਂ ਨੇ? ਇਹ ਸਭ ਦੇ ਵਿਚਾਲੇ ਜਿਹੜੀ ਦਿੱਲੀ ਦੀਆਂ ਟੈਕਸੀ ਯੂਨੀਅਨ ਹੈਗੀਆਂ ਜਾਂ ਟਰਾਂਸਪੋਰਟ ਯੂਨੀਅਨ ਜਿਹਨੂੰ ਕਹਿ ਸਕਦੇ ਹਾਂ, ਟਰੱਕ ਚਾਲਕ ਜਿਹਨਾਂ ਨੂੰ ਕਹਿ ਸਕਦੇ ਹਾਂ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਕਿ 2 ਦਿਨ ਵਿੱਚ ਜੇ ਕਿਸਾਨਾਂ ਨਾਲ ਗੱਲਬਾਤ ਨਾ ਅੱਗੇ ਤੁਰੀ ਤਾਂ ਦਿੱਲੀ ਦੇ ਵਿੱਚ ਕੋਈ
ਜਿਹੜਾ ਇਹ ਨਾ ਲੋਡਿੰਗ ਹੋਵੇਗੀ ਨਾ ਅਨਲੋਡਿੰਗ ਹੋਵੇਗੀ, ਕੋਈ ਟੈਕਸੀ ਨਹੀਂ ਚੱਲੇਗੀ, ਚੱਕਾ ਜਾਮ ਹੋ ਜਾਵੇਗਾ। ਬ੍ਰੇਕ ਤੋਂ ਵਾਪਸ ਆ ਰਹੇ ਅਸਲ ਅਸੀਂ ਇਹ ਪੁੱਛ ਰਹੇ ਹਾਂ ਕਿ ਕਿਸਾਨਾਂ ਦੇ ਮਨ ਕੀ ਬਾਤ, ਸੰਜੀਦਗੀ ਨਾਲ ਸੁਣਨ ਦਾ ਮਨ ਬਣਾਏਗੀ ਕੇਂਦਰ ਸਰਕਾਰ। ਜਗਤਾਰ ਸਿੰਘ ਸੰਘੇੜਾ, ਆਮ ਆਦਮੀ ਪਾਰਟੀ ਅਤੇ ਪੰਜਾਬ ਯੂਥ ਕਾਂਗਰਸ ਨੇ ਬਹੁਤ ਵੱਡਾ ਇਲਜ਼ਾਮ ਲਾਇਆ, ਮੈਂ ਉਹਦਾ ਜਵਾਬ ਤੁਹਾਡੇ ਤੋਂ ਲੈਣਾ। ਤੁਸੀਂ ਦਿੱਲੀ ਦੇ ਵਿੱਚ ਇਹ ਖੇਤੀ ਨੂੰ ਨੋਟੀਫਾਈ ਕਰ ਦਿੱਤੇ ਆ 23 ਨਵੰਬਰ ਨੂੰ, ਉਹਨਾਂ ਨੇ ਕਿਹਾ ਕਾਲੇ ਕਾਨੂੰਨਾਂ ਨੂੰ ਦਿੱਲੀ ਵਿੱਚ ਨੋਟੀਫਾਈ ਕਰਕੇ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੇ ਪਿੱਠ ਵਿੱਚ ਛੁਰਾ ਮਾਰਿਆ। ਸੰਘੇੜਾ ਸਾਹਿਬ ਕੀ ਜਵਾਬ ਦਿਓਗੇ ਇਹਦਾ? ਆ ਰਹੀ ਨੋਟੀਫਿਕੇਸ਼ਨ ਦੀ ਕਾਪੀ ਜਿਹੜੀ ਉਹਨਾਂ ਨੇ ਭੇਜੀ ਹੈ। ਮੈਂ ਨੋਟੀਫਿਕੇਸ਼ਨ KP ਸਿੰਘ ਜੀ ਹੁਣੇ ਦੇਖੀਆਂ ਆ, ਮੈਨੂੰ ਪੂਰਾ ਨਹੀਂ ਪਤਾ ਹੈਗਾ ਕਿ ਕਿਹੜੀਆਂ ਜਿਹੜੀਆਂ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਨੋਟੀਫਾਈ ਕੀਤਾ ਗਿਆ ਆ, ਜਾਂ ਜਿਹੜੇ ਆਪਣਾ ਲੈਫਟੀਨੈਂਟ ਗਵਰਨਰ ਨੇ ਉਹਨਾਂ ਨੇ ਕੁਛ ਕੀਤਾ ਆ, ਤੇ ਇਹਦੇ ਬਾਰੇ ਮੈਂ ਪੜ੍ਹ ਕੇ ਤੁਹਾਨੂੰ ਦੱਸ ਸਕਦਾ ਹਾਂ। ਪਰ ਮੈਂ ਤੁਹਾਨੂੰ ਇੱਕ ਦਾਅਵੇ ਨਾਲ ਗੱਲ ਕਹਿੰਦਾ ਆ, ਇਹ ਜਿਹੜੀ ਏਦਾਂ ਉੱਪਰ ਲਿਖ ਦੇਣਾ ਨਾ ਵੀ ਇਹਨਾਂ ਨੇ ਪਿੱਠ ਛੁਰਾ ਮਾਰਿਆ ਜਾਂ ਕਿੱਦਾਂ, ਇਹਦਾ ਮਤਲਬ ਹੀ ਨਹੀਂ ਹੈ। ਇਹ ਕਾਂਗਰਸ ਪਾਰਟੀ ਨੇ ਸ਼ਰੇਆਮ ਪਾਸ ਕੀਤੇ ਹੋਏ ਆ ਆਪਣੇ, ਉਹ ਗੱਲ ਉਹਨਾਂ ਦੀ ਗੱਲ ਕਰ ਰਹੀ ਆ ਜਿਹੜੇ ਰੱਦ ਕਰਨੇ ਕਹਿ ਕੇ ਉਹਨਾਂ ਨੇ ਲੰਗੜੇ ਕਾਨੂੰਨ ਪਾਸ ਕੀਤੇ ਆ, ਜਿਹੜੇ ਸੈਂਟਰ ਦੇ ਐਕਟ ਆ ਉਹ ਰੱਦ ਥੋੜੀ ਹੋਏ ਆ, ਸੈਂਟਰ ਦੇ ਐਕਟ ਜਿਹੜੇ ਆ ਉਹ ਸੈਂਟਰ ਦੇ ਹੀ ਆ। ਅੱਛਾ, ਉਹਨੂੰ ਰੀਨੋਟੀਫਾਈ ਕਰਨ ਦਾ ਕੋਈ ਪਰਪਸ ਹੀ ਨਹੀਂ ਬਣਦਾ ਨਾ ਸੈਂਟਰ ਦੇ ਐਕਟ ਦੇ ਵਿੱਚ, KP ਸਿੰਘ ਜੀ, ਉਹਨੂੰ ਲਾਗੂ ਕਰਨ ਲਈ ਸਟੇਟ ਦੀ ਐਕਟ ਦੀ ਲੋੜ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸੰਘੇੜਾ ਸਾਹਿਬ, ਜਿਹੜਾ ਇਹ ਕੂੜ ਪ੍ਰਚਾਰ ਕਰ ਰਹੇ ਆ ਉਹ ਮੈਂ ਪੜ੍ਹ ਕੇ ਉਹਦੇ ਬਾਰੇ, ਠੀਕ ਹੈ ਸੰਘੇੜਾ ਸਾਹਿਬ, ਉਹਨੂੰ ਦੇਖਣਾ ਪੈਂਦਾ ਲੀਗਲ ਚੀਜ਼ ਨੂੰ ਕਿ ਉਹਦਾ ਕੀ ਆ, ਕੀ ਪਾਸ ਕੀਤੇ, ਕਿਹਨੇ ਕੀਤੇ ਆ। ਠੀਕ ਹੈ ਸੰਘੇੜਾ ਸਾਹਿਬ, ਤੁਸੀਂ ਬੜੇ ਸੰਘੇੜਾ ਸਾਹਿਬ ਜਿਹੜੇ ਕੇਂਦਰੀ ਕਾਨੂੰਨ, ਸੰਘੇੜਾ ਸਾਹਿਬ ਸਰ ਸੁਣ ਲਓ, ਸਰ ਸਵਾਲ ਸੁਣ ਲਓ। ਸੰਘੇੜਾ ਸਾਹਿਬ ਤੁਸੀਂ ਬੜੇ ਸਿਆਣੇ ਹੋ ਸਰ, ਸਰ ਪੰਜਾਬ ਨੇ ਨੋਟੀਫਾਈ ਕਰਤੇ ਇਹ? ਨਹੀਂ ਜੀ, KP ਸਿੰਘ ਜੀ, ਸਟੇਟ ਨੂੰ ਇਹਨਾਂ ਨੂੰ ਨੋਟੀਫਾਈ ਕਰਨ ਦੀ ਲੋੜ ਨਹੀਂ ਹੈ, ਪੈਂਦੀ ਹੈ ਲੋੜ ਪਈ ਪੈਂਦੀ ਹੈ। ਇਹਦੇ ਨਹੀਂ ਕਿੰਗਰਾ ਜੀ, ਗੁੰਮਰਾਹ ਨਾ ਕਰੋ, ਉਹਦੇ ਵਿੱਚ ਲਿਖਿਆ ਹੁੰਦਾ ਜਿੱਥੇ ਸਟੇਟ ਨੇ ਰੂਲ ਬਣਾਉਣੇ ਹੁੰਦੇ ਆ, ਇਹਨਾਂ ਦੇ ਰੂਲ ਵੀ ਕੇਂਦਰ ਸਰਕਾਰ ਨੇ ਨੋਟੀਫਾਈ ਕੀਤੇ ਆ, ਇਹਨਾਂ ਨੇ ਸਟੇਟਸ ਦੀ ਸਟੇਟਸ ਦੀਆਂ ਪਾਵਰਸ ਨੂੰ ਤਾਂ ਓਵਰਰਾਈਡ ਕੀਤਾ ਆ। ਠੀਕ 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 ਮੈਂ ਪੜ੍ਹੇ ਐਕਟ ਸਾਰੇ, ਠੀਕ ਹੈ ਸੰਘੇੜਾ ਸਾਹਿਬ, ਸਟੇਟ ਨੂੰ ਕਰਨ ਦੀ ਲੋੜ ਨਹੀਂ ਹੈ ਇਹਦੇ ਵਿੱਚ। ਠੀਕ ਹੈ ਕਿੰਗਰਾ ਸਾਹਿਬ, ਪੰਜਾਬ ਸਰਕਾਰ ਨੇ ਬੰਦੇ ਢਿੱਲੋਂ ਆਪਣਾ ਉੱਥੇ ਹੋਰ ਵਾਲਾ ਜਵਾਬ ਦੇਣ ਤਾਂ, ਜਿਹੜੇ ਇਹਨਾਂ ਨੇ ਉਹ ਪੈਸੇ ਹੀ ਮਾਫ ਕਰਤੇ ਆ ਕੇਂਦਰੀ ਐਕਟਾਂ ਦੇ ਤਹਿਤ। ਹਰਦੀਪ ਸਿੰਘ ਕਿੰਗਰਾ, ਪ੍ਰਧਾਨ ਮੰਤਰੀ ਸਾਹਿਬ ਨੇ ਵੀ ਕਿਹਾ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਸੰਘੇੜਾ ਸਾਹਿਬ ਵੀ ਕਹਿ ਰਹੇ ਤੁਸੀਂ ਗੁੰਮਰਾਹ ਕਰ ਰਹੇ ਹੋ। ਕਿੰਗਰਾ ਸਾਹਿਬ, ਸਰ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਸਕਦਾ? ਕਿੰਗਰਾ ਸਾਹਿਬ ਦੇਖੋ, ਗੱਲ ਇਹ ਹੈ ਪ੍ਰਧਾਨ ਮੰਤਰੀ ਸਾਹਿਬ ਅੰਡਰ ਐਸਟੀਮੇਟ ਕਰ ਰਹੇ ਹੈ ਕਿਸਾਨਾਂ ਦੀ ਐਜੀਟੇਸ਼ਨ ਨੂੰ। ਇੱਕ ਪਾਸੇ ਤਾਂ ਉਹ ਕਹਿੰਦੇ ਆ ਗੱਲ ਕਰਨ ਨੂੰ ਤਿਆਰ ਆ, ਦੂਜੇ ਪਾਸੇ ਅੱਜ ਵਾਰਾਣਸੀ 'ਚ ਭਾਸ਼ਣ ਦੇ ਰਹੇ ਆ ਮਨ ਕੀ ਬਾਤ। ਉਹ ਭਾਈ, ਮਨ ਕੀ ਬਾਤ ਸੁਣਦਿਆਂ ਨੂੰ ਸਾਨੂੰ 6 ਸਾਲ ਹੋ ਗਏ, ਕਦੇ ਕਿਸਾਨਾਂ ਦੀ ਮਨ ਕੀ ਬਾਤ ਵੀ ਸੁਣ ਲਾ, ਹੋਰ ਵੀ ਤਾਂ ਕਿਸੇ ਦਾ ਮਨ ਹੈ ਇਸ ਦੇਸ਼ ਦੇ ਵਿੱਚ, ਕੱਲਾ ਪ੍ਰਧਾਨ ਮੰਤਰੀ ਦਾ ਮਨ ਥੋੜੀ ਹੈ, ਕਿਸਾਨਾਂ ਦਾ ਵੀ ਮਨ ਹੈ, ਮੇਰਾ ਵੀ ਮਨ ਹੈ, KP ਦਾ ਵੀ ਮਨ ਹੈ, ਅਰੋੜਾ ਸਾਹਿਬ ਦਾ ਵੀ ਮਨ ਹੈ। ਉਹ ਭਾਈ, ਲੋਕਾਂ ਦੇ ਮਨ ਕੀ ਬਾਤ ਵੀ ਸੁਣ ਲਓ ਇੱਕ ਦਿਨ ਬਾ ਕੇ, ਕਿਤੇ ਖਬਰਾਂ ਲੋਕ ਤੁਹਾਨੂੰ ਦੱਸ ਹੀ ਦੇਣ ਵੀ ਤੁਹਾਡੇ ਮਨ ਕੀ ਬਾਤ ਸਾਡੇ ਤੇ ਚੁੰਮਦੀ ਹੈ ਜੋ ਤੁਸੀਂ ਕਰਦੇ ਹੋ। ਠੀਕ ਠੀਕ, ਮਨ ਕੀ ਬਾਤ ਦੇ ਵਿੱਚ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਐਕਟ ਜਿਹੜੇ ਆ ਕਿਸਾਨਾਂ ਦੇ ਭਲੇ ਵਾਸਤੇ ਆ, ਇੱਕ ਪਾਸੇ ਕਹਿੰਦੇ ਹੋ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਨੀ ਹੈ। ਉਹ ਭਾਈ, ਹਲੇ ਤਾਂ ਚੁੱਪ ਕਰ ਜਾਓ 5-7-10 ਦਿਨ, ਜੇ ਤੁਸੀਂ ਸਿੰਸੀਅਰ ਹੋ ਆ 15-20 ਦਿਨ ਤਾਂ ਇਹਨਾਂ ਐਕਟਾਂ ਦੇ ਉੱਤੇ ਬਿਆਨ ਨਾ ਦਿਓ, ਤੁਸੀਂ ਐਰੋਗੈਂਸ ਦੇ ਵਿੱਚ ਇਹਨਾਂ ਐਕਟਾਂ ਦੇ ਉੱਤੇ ਬਿਆਨ ਦੇਣਾ ਨਹੀਂ ਛੱਡਿਆ। ਠੀਕ ਠੀਕ, ਔਰ ਤੁਸੀਂ ਕਹਿੰਦੇ ਹੋ ਕਿ ਅਸੀਂ ਸਿੰਸੀਅਰ ਆ, ਗੁਰੂ ਗ੍ਰੰਥ ਸਾਹਿਬ ਦੇ ਅਨੁਭਵ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਦਿਲੋਂ ਮੁਹੱਬਤ ਜਿੰਨਾ ਸਹੀ ਸੱਚਿਆ, ਇਹ ਮਨ ਮਨ ਹੋ ਰਿਹਾ, ਮੁੱਖ ਹੋ ਰਿਹਾ ਇਹਨਾਂ ਦਾ, ਵਰਨਾ ਕੀ ਲੋੜ ਸੀ ਪ੍ਰਧਾਨ ਮੰਤਰੀ ਨੂੰ ਕਿਸਾਨੀ ਦੇ ਉੱਤੇ ਬੋਲਣ ਦੀ, ਐਕਟ ਦੇ ਉੱਤੇ ਬੋਲਣ ਦੀ ਅੱਜ ਵਾਰਾਂ? ਠੀਕ ਹੈ ਹਰਦੀਪ ਸਿੰਘ, ਕੀ ਲੋੜ ਸੀ ਮਨ ਕੀ ਬਾਤ ਦੇ ਵਿੱਚ ਬੋਲਣ ਦੀ? ਠੀਕ ਹੈ, ਅੱਗ ਲੱਗੀ ਹੋਈ ਆ, ਤੁਸੀਂ ਕਹਿੰਦੇ ਹੋ ਤੇਲ ਲਿਆਓ। ਠੀਕ ਹੈ ਹਰਦੀਪ ਸਿੰਘ, ਠੀਕ ਹੈ ਸਰ, ਤੁਹਾਡੀ ਤੁਹਾਡੀ ਸਟੇਟਮੈਂਟ ਆ ਗਈ ਸਰ, ਇੰਨਾ ਹੰਕਾਰ ਹੋ ਗਿਆ ਤੁਹਾਨੂੰ ਆਪਦੀ ਪੋਜੀਸ਼ਨ ਦਾ? ਠੀਕ ਹੈ ਸਰ, ਕਿੰਗਰਾ ਸਾਹਿਬ ਤੁਹਾਡੀ ਸਟੇਟਮੈਂਟ ਆ ਗਈ ਹੈ। ਮਾਲੀ ਸਾਹਿਬ, ਮਾਲੀ ਸਾਹਿਬ, ਉੱਥੇ ਕਿਸਾਨ ਜਥੇਬੰਦੀਆਂ ਦੀ ਪ੍ਰੈਸ ਕਾਨਫਰੰਸ ਤੁਸੀਂ ਵੀ ਸੁਣੀ ਹੋਊਗੀ, ਮਾਲੀ ਸਾਹਿਬ ਉਹਨਾਂ ਨੇ ਕਿਹਾ ਕਿ ਬਗਲ 'ਚ ਛੁਰੀ ਆ। ਮਾਲੀ ਸਾਹਿਬ, ਸਰ ਕਿਵੇਂ ਸਮਝਾਂ, ਮੋਦੀ ਸਾਹਿਬ ਵਾਰਾਣਸੀ ਵਿੱਚ ਜਿਹੜੇ ਬਿਆਨ ਦੇ ਰਹੇ ਆ, ਜਿਹੜੀ ਇੱਕ ਚਰਚਾ ਚਲਾਈ ਜਾ ਰਹੀ ਹੈ ਕਿ ਗ੍ਰਹਿ ਮੰਤਰੀ ਨੇ ਸਰ ਫੋਨ ਕਰਕੇ ਸੱਦਿਆ, ਸਰ ਗੁੰਮਰਾਹ ਕੀਤਾ ਜਾ ਰਿਹਾ ਜਾਂ ਗੁੰਮਰਾਹ ਕੁਨ ਪ੍ਰਚਾਰ ਕੀਤਾ ਜਾ ਰਿਹਾ? ਮਾਲੀ ਸਾਹਿਬ, KP ਜੀ, ਤੁਸੀਂ ਆਪਣੇ ਇਤਿਹਾਸ ਨੂੰ ਦੇਖ ਲਓ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕਦਾ, ਇਹ ਕਹਿਣਾ ਵੀ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ, ਇਹ ਗੱਲ ਦਰੁਸਤ ਨਹੀਂ। ਤੁਸੀਂ ਯਾਦ ਕਰੋ ਨਾ ਪੰਜਾਬ ਦੇ ਇਤਿਹਾਸ ਦੇ ਵਿੱਚ 1984 'ਚ ਕੀ ਹੋਇਆ ਸੀ, ਉਦੋਂ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਸੀ ਨਾ ਜੀ। ਇਹ ਜਿਹੜਾ ਭਾਰਤ ਦਾ ਰਾਸ਼ਟਰਵਾਦ ਆ ਨਾ ਜੀ, ਇਹ ਬੱਚੇ ਖਾਣੀ ਸੱਪਣੀ ਆ, ਇਹ ਇੱਕ ਦੁਸ਼ਮਣ ਖੜਾ ਕਰਦਾ, ਉਹਨੂੰ ਪਾਕਿਸਤਾਨ ਨਾਲ ਜੋੜਦਾ, ਫਿਰ ਉਹ ਤੇ ਹਮਲਾ ਕਰਦਾ, ਫਿਰ ਰਾਸ਼ਟਰਵਾਦ ਉਭਾਰਦਾ ਜਿਹਨੂੰ ਹਿੰਦੂਵਾਦ ਉਭਾਰਦਾ, ਸਿੱਖਾਂ ਦੀ ਨਸਲ ਕੁਸ਼ੀ ਹੋਈ ਤੇ ਰਾਜੀਵ ਗਾਂਧੀ 404 ਸੀਟਾਂ ਲੈ ਕੇ ਗਿਆ ਸੀ, ਤੇ ਫਿਰ
ਤੁਸੀਂ ਦੇਖੋ ਬਾਬਰੀ ਮਸਜਿਦ ਦੀ ਗੱਲ ਹੋਈ, ਅਯੁੱਧਿਆ ਦੇ ਮੰਦਿਰ ਦੀ ਗੱਲ ਹੋਈ, ਉਹ ਨਾ ਚੱਲੀ ਫਿਰ ਪੁਲਵਾਮਾ ਤੇ ਉਹ ਬਾਲਾਕੋਟ ਹੋ ਗਿਆ, ਸਾਰਾ ਕੁਛ ਉੜ ਗਿਆ ਨਾ, ਮੋਦੀ ਸਵੀਪ ਲੈ ਗਿਆ। ਜਦੋਂ ਤੁਸੀਂ ਲੋਕਾਂ ਦੇ ਮਨ ਚ ਇੱਕ ਡਰ, ਇੱਕ ਭੈ, ਇੱਕ ਜਾਨੀ ਦੁਸ਼ਮਣ ਖੜਾ ਕਰ ਲਓ ਤਾਂ ਲੋਕਾਂ ਨੂੰ ਗੁਮਰਾਹ ਕੀਤਾ ਜਾ ਸਕਦਾ, ਇਹ ਇਤਿਹਾਸਿਕ ਤੱਥ ਨੇ, ਇਹਨੂੰ ਅਸੀਂ ਰੱਦ ਨਹੀਂ ਕਰ ਸਕਦੇ। ਨੰਬਰ ਇੱਕ। ਨੰਬਰ ਦੋ, ਮੋਦੀ ਸਾਹਿਬ ਕਹਿੰਦੇ ਨੇ ਲੋਕਾਂ ਨੂੰ ਗੁਮਰਾਹ ਕੀਤਾ ਜਾ ਰਿਹਾ ਜੀ, ਉਹਨਾਂ ਦਾ ਹੱਕ ਆ ਕਹਿ ਸਕਦੇ ਨੇ, ਪਰ ਕੀ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਕਾਨੂੰਨ ਪਾਸ ਕੀਤੇ ਨੇ ਇਹਨਾਂ ਦਾ ਗਾਹਾਂ ਅਸਰ ਕੀ ਹੋਊਗਾ? ਮੋਦੀ ਸਾਹਿਬ ਇਹ ਕਹਿਣ ਵੀ ਕੀ ਉਹਨਾਂ ਨੇ ਕਾਰਪੋਰੇਟ ਨੂੰ ਭੋਜਨ ਪ੍ਰਣਾਲੀ ਤੇ ਕਬਜ਼ਾ ਕਰਨ ਦੀ, ਰਿਟੇਲ ਮਾਰਕੀਟ ਤੇ ਕਬਜ਼ਾ ਕਰਨ ਦੀ ਖੁੱਲ ਨਹੀਂ ਦਿੱਤੀ? ਜੇ ਪੰਜਾਬ ਨੇ, ਬਾਦਲ ਸਾਹਿਬ ਨੇ ਵੀ ਇੱਥੇ ਪਹਿਲਾਂ ਕੰਟਰੈਕਟ ਖੇਤੀ ਦਾ ਕਾਨੂੰਨ ਬਣਾਇਆ ਹੋਇਆ, ਕੈਪਟਨ ਅਮਰਿੰਦਰ ਨੇ ਪ੍ਰਾਈਵੇਟ ਮੰਡੀਆਂ ਦਾ ਬਣਾਇਆ ਹੋਇਆ, ਪਰ ਉੱਥੇ ਕੁੰਡਾ ਇੰਨਾ, ਇੱਕ ਵੀ ਪ੍ਰਾਈਵੇਟ ਮੰਡੀ ਨਹੀਂ ਖੁੱਲੀ। ਇਹਨੇ ਉਹ ਸਾਰੇ ਨੂੰ ਬਾਈਪਾਸ ਕਰਕੇ ਕਾਰਪੋਰੇਟ ਨੂੰ ਪੈਨ ਕਾਰਡ ਤੇ ਕਰਨ ਦੀ ਖੁੱਲ੍ਹ ਦਿੱਤੀ। ਲੋਕਾਂ ਨੂੰ ਇਹ ਪਤਾ ਨਹੀਂ ਵੀ ਕੀ ਹੋਇਆ। ਕੰਟਰੈਕਟ ਖੇਤੀ ਆ, ਕੰਟਰੈਕਟ ਖੇਤੀ ਦੀਆਂ ਟਰਮ ਐਂਡ ਕੰਡੀਸ਼ਨ ਕੀ ਨੇ? ਕਿਸਾਨ ਨੂੰ ਇਹ ਨਹੀਂ ਪਤਾ ਵੀ ਉਹਦੇ ਹੱਥ ਬੰਨ ਕੇ ਉਹਨੂੰ ਕਾਰਪੋਰੇਟਾਂ ਦੇ ਸਾਹਮਣੇ ਸੁੱਟਤਾ ਵੀ ਕਿਸਾਨ ਜੋ ਮਰਜ਼ੀ ਫੈਸਲੇ ਕਰੇ, ਕਿਸਾਨ ਜਿੱਥੇ ਮਰਜ਼ੀ ਆਪਣੀ ਉਪਜ ਵੇਚੇ। ਪੰਜਾਬ ਦਾ ਕਿਸਾਨ ਨਰਮਾ, ਪੰਜਾਬ ਦਾ ਕਿਸਾਨ ਕਣਕ ਤੇ ਝੋਨਾ ਕਿੱਥੇ ਵੇਚੂ ਜੀ? ਸਾਰੇ ਮੁਲਕ ਦੇ ਵਿੱਚ ਕਣਕ ਤੇ ਝੋਨਾ ਲੁੱਟਿਆ ਜਾ ਰਿਹਾ, 1100-1200 ਰੁਪਏ ਕੁਇੰਟਲ ਆ ਕੇ ਪੰਜਾਬ 'ਚ ਵੇਚਿਆ ਜਾ ਰਿਹਾ, ਤੇ ਪੰਜਾਬ ਨੂੰ ਕੀ ਖੁੱਲ ਮਿਲੀ ਆ ਜੀ? ਜਿਹੜੇ ਕਹਿੰਦੇ ਕਿਸਾਨ ਨੂੰ ਆਜ਼ਾਦੀ ਦੇਤੀ, 85% MSP ਦੇਸ਼ 'ਚ ਲਾਗੂ ਨਹੀਂ ਹੋ ਰਹੀ, ਉੱਥੇ ਪਹਿਲੀ ਖੁੱਲੀ ਮੰਡੀ ਆ, ਉਹਨਾਂ ਦਾ ਖੂਨ ਤੋੜਿਆ ਜਾ ਰਿਹਾ ਉਹਨਾਂ 'ਤੇ MSP ਲਾਗੂ ਨਾ ਕਰਕੇ। ਜਿੱਥੇ ਕੋਸਟ ਆਫ ਪ੍ਰੋਡਕਸ਼ਨ ਜ਼ਿਆਦੇ ਆ, 3000 ਆ, ਉੱਥੇ 1800 ਕਰਕੇ ਉਹ ਖੂਨ ਤੋੜਿਆ ਜਾ ਰਿਹਾ। ਕਿਹੜੀ ਆਜ਼ਾਦੀ ਦਿੱਤੀ ਜੀ ਕਿਸਾਨਾਂ ਨੂੰ? ਮੈਨੂੰ ਦੱਸਣ ਤਾਂ ਸਹੀ ਨਹੀਂ, ਤੁਸੀਂ ਆਜ਼ਾਦੀ ਦਿੱਤੀ ਆ, ਜਿਹੜੀ ਮਰਜ਼ੀ ਫਸਲ ਬਜਵਾਓ, ਉਹ ਜਿਵੇਂ ਮਰਜ਼ੀ ਪੈਦਾ ਕਰੋ, ਉਹਨੂੰ ਜਿੰਨਾ ਮਰਜ਼ੀ ਸਟਾਕ ਕਰੋ ਤੇ ਜਿਹੜੇ ਭਾਅ ਮਰਜ਼ੀ ਵੇਚੋ, ਤੇ ਲੋਕਾਂ ਨੂੰ ਨਹੀਂ ਪਤਾ ਵੀ ਉਹਨਾਂ ਦੀ ਸੋਚ ਅੱਗ ਲੱਗੂ ਸਾਰੇ ਕਾਸੇ ਨਾਲ। ਸੋ ਇਸ ਕਰਕੇ ਗੁਮਰਾਹ ਕਰ ਰਿਹਾ ਮੋਦੀ। ਮੋਦੀ ਦੀ ਮੈਨੂੰ ਐਂ ਦੱਸੋ ਤੁਸੀਂ, ਅੱਜ ਤੱਕ ਇੱਕ ਗੱਲ ਦੱਸੋ ਸਹੀ ਕਿਹੜੀ ਆ? GST ਦਾ ਸਿੱਟਾ ਕੀ ਨਿਕਲਿਆ? ਰਾਜ ਭਖਾਰੀ ਬਣਾ ਤੇ ਕਿ ਨਾ ਬਣਾ ਤੇ? ਨੋਟਬੰਦੀ ਦਾ ਸਿੱਟਾ ਕੀ ਨਿਕਲਿਆ? ਬਲੈਕ ਧਨਕੇ ਤੋਂ ਆਇਆ ਇੱਕ ਨਵਾਂ ਪੈਸਾ? ਸੋ ਇਸ ਕਰਕੇ ਕਿੰਗਰਾ ਸਾਹਿਬ ਦੀ ਗੱਲ ਬਿਲਕੁਲ ਸਹੀ ਆ, ਜਿਨ ਮਨ ਹੋਰ ਮੁੱਖ ਹੋਰ, ਸੋ ਕਾਂਢੇ ਕੱਟਿਆ। ਕਿਸਾਨ ਅੰਦੋਲਨ ਦਾ ਵੀ ਸਿਖਰ ਤੇ ਆ, ਕਿਸਾਨਾਂ ਨੇ ਦਿੱਲੀ ਘੇਰੀ ਆ, ਬਿਲਕੁਲ ਨਹੀਂ ਘੇਰੀ। ਕਿਸਾਨ ਪੁਰਅਮਨ ਜਾਣਾ ਚਾਹੁੰਦੇ ਸੀ, ਉਹਨਾਂ ਤੇ ਲਾਠੀਆਂ ਬਰਾਈਆਂ, ਉਹਨਾਂ ਤੇ ਪਾਣੀ ਦੀਆਂ ਪਛਾੜਾਂ ਕੀਤੀਆਂ, ਉਹਨਾਂ ਤੇ ਇੰਨਾ ਹਮਲੇ ਕੀਤੇ। ਨਾ ਪੰਜਾਬ 'ਚ ਕਿਸਾਨਾਂ ਨੇ ਕਿਸੇ ਦੀ ਚੀਚੀ ਤੇ ਸੱਟ ਮਾਰੀ ਆ, ਨਾ ਉੱਥੇ ਮਾਰੀ ਆ। ਕਿਸਾਨਾਂ ਨੇ ਫੈਸਲਾ ਕਰ ਲਿਆ, ਅਸੀਂ ਦਿੱਲੀ ਦੇ ਨਾਕੇ ਨਹੀਂ ਤੋੜਾਂਗੇ, ਆਰਾਮ ਨਾਲ ਬੈਠਾਂਗੇ। ਇਹ ਆਪਦੀ ਚਾਲ 'ਚ ਆਪ ਫਸ ਗਏ, ਇਸ ਕਰਕੇ ਸਾਰੀਆਂ ਚਾਲਾਂ ਚੱਲ ਰਹੇ ਨੇ। ਠੀਕ ਆ ਗਵਾਨਾ ਮਿੱਤਰ ਰੋੜਾ ਜੀ, ਇਹਨਾਂ ਨੇ ਕਿਹਾ ਮਾਲੀ ਸਾਹਿਬ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕਿਹਾ ਉਹ ਨਹੀਂ ਕੀਤਾ ਗਾ। ਇਹਨਾਂ ਨੇ GST ਵਾਲਾ ਐਗਜ਼ਾਮਪਲ ਦਿੱਤਾ, ਮੈਂ ਨਾਲ ਸਰ ਇਹ ਐਗਜ਼ਾਮਪਲ ਦੇਣਾ ਚਾਹੁੰਦਾ, 2 ਕਰੋੜ ਰੁਜ਼ਗਾਰ। ਇਸ ਤੋਂ ਇਲਾਵਾ ਤੁਸੀਂ ਜਿਹੜਾ ਇਹ ਕਾਨੂੰਨ ਪਾਸ ਕੀਤੇ ਆ CA ਬਾਰੇ ਜਿਹੜੀ ਗੱਲਬਾਤ ਚੱਲ ਰਹੀ ਹੈ, ਉਸ ਬਾਰੇ ਵੀ ਤੁਸੀਂ ਕਹਿ ਰਹੇ ਹੋ ਗੁੰਮਰਾਹ ਕੀਤਾ ਜਾ ਰਿਹਾ। ਜੇ ਕਿਸਾਨ ਅੰਦੋਲਨ ਵਿੱਚ ਕੋਈ ਮੁਸਲਿਮ ਭਾਈਚਾਰੇ ਵਾਲਾ ਬੰਦਾ ਆ ਜਾਂਦਾ ਜਾਂ ਕੋਈ ਹੋਰ ਧਰਮ ਦਾ ਬੰਦਾ ਆ ਜਾਂਦਾ, ਤੁਸੀਂ ਕਹਿੰਦੇ ਹੋ ਇਹਨਾਂ ਨੇ ਹਾਈਜੈਕ ਕਰ ਲਿਆ। ਦਵਾਨੇ ਮਿਤਰੋੜਾ ਜੀ, ਗੁੰਮਰਾਹ ਤੁਸੀਂ ਕਰ ਰਹੇ ਹੋ, ਮਾਲੀ ਸਾਹਿਬ ਇਹ ਕਿਹੜਾ ਚਾਹ ਰਿਹਾ? ਮੈਨੂੰ ਲੱਗਦਾ ਮਾਲੀ ਸਾਹਿਬ ਨੇ ਅੱਜ ਪ੍ਰਧਾਨ ਮੰਤਰੀ ਦਾ ਭਾਸ਼ਣ ਨਹੀਂ ਸੁਣਿਆ ਜਿਹੜਾ ਉਹਨਾਂ ਨੇ ਵਾਰਾਣਸੀ ਦੇ ਵਿੱਚ ਦਿੱਤਾ। ਵਾਰਾਣਸੀ ਦੇ ਵਿੱਚ ਪ੍ਰਧਾਨ ਮੰਤਰੀ ਨੇ ਕਿਹਾ ਵਾ ਕਿ MSP ਵਧਾਈ ਗਈ ਫਸਲਾਂ ਦੇ ਉੱਤੇ। ਮੈਨੂੰ ਦੱਸਣ 3 ਪੈਨਲਿਸਟ ਕੀ ਇਹ ਝੂਠ ਹੈ, ਕੀ ਇਹ ਗੁੰਮਰਾਹ ਕਰਨ ਵਾਲੀ ਗੱਲ ਹੈ? MSP ਵਧੀ ਨਹੀਂ ਆ ਫਸਲਾਂ ਦੇ। ਪ੍ਰਧਾਨ ਮੰਤਰੀ ਨੇ ਕਿਹਾ ਕਿ ਕਿਸਾਨਾਂ ਦੇ ਖਾਤਿਆਂ ਦੇ ਵਿੱਚ 6,000 ਰੁਪਈਆ ਜਿਹੜਾ ਵਾ ਉਹ ਪਾਇਆ ਗਿਆ। ਕੀ ਇਹ ਸੱਚਾਈ ਨਹੀਂ ਹੈ? ਫਾਰਮਰ ਪ੍ਰੋਡਿਊਸਰਸ ਆਰਗੇਨਾਈਜੇਸ਼ਨ ਬਣਾਈਆਂ ਜਾਣਗੀਆਂ, ਉਹਨਾਂ ਦੇ ਤਹਿਤ ਜਿਹੜੇ ਖੇਤੀ ਕਾਨੂੰਨ ਨਵੇਂ ਹੈ ਉਹਨਾਂ ਦੇ ਤਹਿਤ ਫਾਰਮਰ ਪ੍ਰੋਡਿਊਸਰ, ਯਾਨੀ ਕਿ ਹਰ ਪਿੰਡ ਦੇ ਵਿੱਚ 100-100 ਕਿਸਾਨਾਂ ਦੀਆਂ FPO ਔਰ ਉਹਨਾਂ ਨੂੰ ਫੰਡ ਦਿੱਤੇ ਜਾਣਗੇ। ਔਰ ਪ੍ਰਧਾਨ ਮੰਤਰੀ ਨੇ ਵੀ ਅੱਜ ਵਾਰਾਣਸੀ ਦੇ ਭਾਸ਼ਣ 'ਚ ਕਿਹਾ ਵਾ ਕਿ ਅਸੀਂ ਕਰੋੜਾਂ ਰੁਪਈਏ ਜਿਹੜੇ ਹੈ ਅਸੀਂ ਫੰਡ ਰੇਜ਼ ਕੀਤਾ ਵਾ।
ਤਾਂ ਕਿ ਕਿਸਾਨਾਂ ਨੂੰ ਇੱਕ ਸਹੀ ਦਿਸ਼ਾ ਮਿਲ ਸਕੇ ਕਿ ਕਿਹੜੀ ਫਸਲ ਜਿਹੜੀ ਹੈ ਉਹ ਇੰਡਸਟਰੀਅਲ ਪ੍ਰੋਡਕਟ ਦੇ ਵਿੱਚ ਜਿਹੜੀ ਫੂਡ ਪ੍ਰੋਸੈਸਿੰਗ ਦੇ ਵਿੱਚ ਜਿਹੜੀ ਯੂਜ਼ ਹੁੰਦੀ ਹੈ ਉਹ ਉਹਨਾਂ ਫਸਲਾਂ ਨੂੰ ਡਾਇਵਰਸੀਫਾਈ ਕੀਤਾ ਜਾ ਸਕੇ। ਜੋ ਕਹਿਣ ਦਾ ਭਾਵ ਹੈ ਕਿ ਹੁਣ ਕਿੰਗਰਾ ਸਾਹਿਬ ਕਹਿ ਰਹੇ ਸੀ ਕਿ ਜੀ ਇਹਨਾਂ ਨੇ ਖਾਲਿਸਤਾਨੀ ਕਿਹਾ ਕਿਸਾਨਾਂ ਨੂੰ, ਮੈਨੂੰ ਕਿੰਗਰਾ ਸਾਹਿਬ ਦੱਸਣ ਕਿ ਕੈਪਟਨ ਸਾਹਿਬ ਨੇ ਪਰਚੇ ਕਿਉਂ ਨਹੀਂ ਦਰਜ ਕੀਤੇ ਜਦੋਂ 27 ਤਰੀਕ ਨੂੰ ਅਕਾਲੀ ਦਲ ਅੰਮ੍ਰਿਤਸਰ ਨੇ ਬਰਨਾਲੇ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਾਏ। ਦੱਸੋ ਇੱਕ ਵੀ ਵਿਅਕਤੀ ਦੇ ਉੱਤੇ ਪਰਚਾ ਦਵਾਨੰਦ ਅਰੋੜਾ ਜੀ, ਦਵਾਨੰਦ ਅਰੋੜਾ ਜੀ, ਦਵਾਨੰਦ ਅਰੋੜਾ ਜੀ ਸਰ ਸਰ ਸਵਾਲ ਸੁਣੋ ਸਰ, ਦਵਾਨੰਦ ਅਰੋੜਾ ਜੀ ਸਰ ਸਵਾਲ ਸੁਣੋ ਸਰ, ਸਰ ਸਵਾਲ ਸੁਣੋ, ਨਹੀਂ ਸਰ ਇਦਾਂ ਨਹੀਂ ਚੱਲੂਗਾ ਸਰ, ਇਦਾਂ ਤੁਸੀਂ ਤੁਹਾਡੇ ਕੰਨ ਤੇ ਥੋੜੀ ਡਿਬੇਟ ਚੱਲੂਗੀ ਸਰ, ਇਦਾਂ ਨਾ ਕਰੋ, ਨਹੀਂ ਸਰ ਦਵਾਨੰਦ ਅਰੋੜਾ ਜੀ ਸਰ ਸੁਣੋ ਸਰ, ਸਰ ਮੇਰਾ ਸਵਾਲ ਸੁਣੋ ਸਰ, ਕਿਉਂ ਨਹੀਂ ਸੁਣਦੇ ਪਏ ਸਰ ਤੁਸੀਂ, ਸਰ ਅਕਾਲੀ ਦਲ ਦੀ ਡਿਬੇਟ ਥੋੜੀ ਹੈ ਇਹ, ਨਾ ਕਾਂਗਰਸ ਦੀ ਡਿਬੇਟ ਹੈ ਸਰ, ਇਹ ਕਿਸਾਨਾਂ ਦੀ ਡਿਬੇਟ ਹੈ ਸਰ, ਅਸੀਂ ਅਕਾਲੀ ਕਾਂਗਰਸ ਤੇ ਘੁੰਮ ਜਾਂਦੇ ਹਾਂ। ਇੱਕ ਮਿੰਟ ਮੈਂ ਆ ਰਿਹਾ, ਮਿਸਟਰ ਮਾਲੀ ਆ ਰਿਹਾ। ਦਵਾਨੰਦ ਅਰੋੜਾ ਜੀ, ਖਾਲਿਸਤਾਨ ਦੇ ਨਾਰੇ ਲਾਉਣ ਦੇ ਨਾਲ ਕੀ ਉਹਨਾਂ ਤੇ ਕੇਸ ਦਰਜ ਕੀਤਾ ਜਾ ਸਕਦਾ? ਦਵਾਨੰਦ ਅਰੋੜਾ ਜੀ ਪਹਿਲਾ ਸਵਾਲ, ਤੁਸੀਂ ਖੁਦ ਸਰ ਲਾ ਜਾਣਦੇ ਹੋ। ਇੱਕ ਮਿੰਟ ਸਰ ਸੁਣ ਲਓ, ਦਵਾਨੰਦ ਅਰੋੜਾ ਜੀ ਭਾਵਕ ਨਾ ਹੋ ਸਰ, ਸੁਣ ਲਓ ਸਰ, ਮੈਂ ਫੈਕਟ ਤੇ ਗੱਲ ਕਰ ਰਿਹਾ ਸਰ, ਮੈਂ ਸਰ ਫੈਕਟ ਤੇ ਗੱਲ ਕਰ ਰਿਹਾ ਦਵਾਨੰਦ ਅਰੋੜਾ ਜੀ, ਸਰ ਖਾਲਿਸਤਾਨ ਦੇ ਨਾਰੇ ਲਾਉਣ ਨਾਲ ਕੇਸ ਦਰਜ ਕੀਤਾ ਜਾ ਸਕਦਾ? ਆਯੋਜਨ ਹੋਇਆ ਧਿਆਨ ਸਿੰਘ ਮੰਡ ਨੂੰ ਤੇ ਸੈਡੀਸ਼ਨ ਦਾ ਕੇਸ ਲਾ ਕੇ 3 ਮਹੀਨੇ ਅੰਦਰ ਰੱਖਿਆ ਗਿਆ, ਉਹ ਕਿਹੜਾ ਕਾਨੂੰਨ ਲਗਾਇਆ ਗਿਆ ਸੀ? ਸਰ ਮੈਨੂੰ ਉਸ ਕਾਨੂੰਨ ਦਾ ਨਹੀਂ ਪਤਾ ਸਰ, ਮੈਂ ਤੁਹਾਡੇ ਤੋਂ ਇੱਕ ਸਿੰਪਲ ਸਵਾਲ ਕੀਤਾ ਸਰ, ਖਾਲਿਸਤਾਨ ਦੇ ਨਾਰੇ ਲਾਉਣ ਦੇ ਨਾਲ ਕੇਸ ਦਰਜ ਕੀਤਾ ਜਾ ਸਕਦਾ? ਖਾਲਿਸਤਾਨ ਜਿੰਦਾਬਾਦ ਦਾ ਨਾਰਾ ਲਾਉਣ ਦੇ ਨਾਲ ਕੇਸ ਦਰਜ ਕੀਤਾ ਜਾ ਸਕਦਾ? ਮੈਂ ਕਹਿੰਦਾ ਜੀ ਮੋਗਾ ਦੇ ਵਿੱਚ ਕਿਉਂ ਬੰਦੇ ਅੰਦਰ ਕੀਤੇ ਫਿਰ? ਚਲੋ ਦਵਾਨੰਦ ਅਰੋੜਾ ਜੀ, ਤੁਹਾਡੇ ਕੋਲ ਮੇਰੇ ਸਵਾਲ ਦਾ ਜਵਾਬ ਨਹੀਂ ਹੈਗਾ ਸਰ, ਨਹੀਂ ਹੈਗਾ, ਮੈਂ ਖਾਲਿਸਤਾਨ ਦਾ ਹਮਾਇਤੀ ਨਹੀਂ ਹੈਗਾ, ਪਰ ਸਰ ਅਸੀਂ ਗੁੰਮਰਾਹ ਨਹੀਂ ਕਰ ਸਕਦੇ ਦਰਸ਼ਕ ਨੂੰ, ਸਾਡਾ ਦਰਸ਼ਕ ਬਹੁਤ ਸਿਆਣਾ ਸਰ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਜਦੋਂ ਇਹੋ ਜਿਹੇ ਨਾਰਿਆਂ ਦੇ ਵਿਚਾਲੇ ਤੁਹਾਨੂੰ ਦੱਸਿਆ ਜਾਊਗਾ ਕਿ ਤੁਸੀਂ ਕੀ ਕਰ ਸਕਦੇ ਹੋ ਕੀ ਨਹੀਂ ਕਰ ਸਕਦੇ, ਉਦੋਂ ਸਵਾਲ ਬਹੁਤ ਸਾਰੇ ਉੱਠਦੇ ਆ। ਕਿਸਾਨ ਅੰਦੋਲਨ ਨੂੰ ਸਾਬੋਟਾਜ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਬ੍ਰੇਕ ਤੋਂ ਵਾਪਸ ਆ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕੀ ਕਿਸਾਨਾਂ ਦੇ ਮਨ ਕੀ ਬਾਤ ਸੰਜੀਦਗੀ ਨਾਲ ਸੁਣਨ ਦਾ ਮਨ ਬਣਾਏਗੀ ਕੇਂਦਰ ਸਰਕਾਰ? ਮਾਲੀ ਸਾਹਿਬ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀਗੇ? ਭਾਰਤ ਦੇ ਸੁਪਰੀਮ ਕੋਰਟ ਦਾ ਫੈਸਲਾ ਨਹੀਂ, ਯੈਸ ਹੈਗਾ, ਨਾਰਾ ਲਾਉਣਾ, ਖਾਲਿਸਤਾਨ ਦਾ ਪ੍ਰਚਾਰ ਕਰਨਾ ਕੋਈ ਜੁਰਮ ਨਹੀਂ, ਸ਼ਾਂਤਮਈ ਅੰਦੋਲਨ, ਸ਼ਾਂਤਮਈ ਤਰੀਕੇ ਨਾਲ। ਕੇਂਦਰ ਸਾਹਿਬ ਇੱਕ ਵਾਰ ਪਲੀਜ਼, ਕੇਂਦਰ ਸਾਹਿਬ ਰੁਕ ਜਾਓ ਪਲੀਜ਼, ਅਸੀਂ ਤਾਂ ਕਹਿ ਰਹੇ ਹਾਂ ਕਿ ਅਕਾਲੀ ਦਲ ਅੰਮ੍ਰਿਤਸਰ ਕੇ ਤੁਹਾਡੇ ਤੇ ਹਿੰਮਤ ਆ, ਤੁਸੀਂ ਸੁਖਵੀਰ ਬਾਦਲ ਨੇ ਪਰਚੇ ਦਰਜ ਕੀਤੇ, ਤੁਸੀਂ ਦਰਜ ਕੀਤੇ, ਸਾਰੇ ਅਦਾਲਤਾਂ ਨੇ ਬਰੀ ਕੀਤੇ, ਹਿੰਦੁਸਤਾਨ ਕਿੱਥੇ ਆ? ਉਹ ਡਿਬੇਟ ਕਰ ਲਈਏ, ਵਿਰੋਧੀ ਆ ਅੱਜ ਤੱਕ ਮੈਂ ਉਹਦੇ ਉਲਟ ਬੋਲਦਾ, ਪਰ ਤੈਨੂੰ ਕੀ ਹੱਕ ਆ ਵੀ ਮੈਂ ਖਾਲਿਸਤਾਨ ਦਾ ਵਿਰੋਧ ਕਰਾਂ? ਭਾਜਪਾ ਦੇ ਮੁਲਾਰੇ ਮਾਲੀ ਸਾਹਿਬ, ਮਾਲੀ ਸਾਹਿਬ, ਮਾਲੀ ਸਾਹਿਬ ਭਾਸ਼ਾ ਦਾ ਸੰਜਮ ਰੱਖੀਏ ਸਰ, ਇੱਦਾਂ ਨਾ ਕਰੋ ਮਾਲੀ ਸਾਹਿਬ, ਪਲੀਜ਼ ਮਾਲੀ ਸਾਹਿਬ ਆਰਗੂਮੈਂਟ ਦਈਏ, ਦਲੀਲ ਦਈਏ ਸਰ, ਇੱਦਾਂ ਨਾ ਕਰੋ ਪਲੀਜ਼, ਇੱਕ ਮਿੰਟ ਪਲੀਜ਼ ਪਲੀਜ਼ ਦਵਾਨ ਜੀ, ਮੈਂ ਸਰ ਉਹਨਾਂ ਨੂੰ ਕਹਿ ਰਿਹਾ ਸਰ, ਮੈਂ ਕਹਿ ਰਿਹਾ ਦਵਾਨ ਜੀ, ਮੈਂ ਤੁਹਾਡੇ ਲੋਕ ਕਹਿ ਰਿਹਾ, ਮਾਲੀ ਸਾਹਿਬ ਆਪਾਂ ਭਾਸ਼ਾ ਸੰਜਮ ਰੱਖੀਏ ਸਰ, ਤੁਸੀਂ ਬੜੇ ਸਿਆਣੇ ਹੋ ਮਾਲੀ ਸਾਹਿਬ, ਇਦਾਂ ਨਾ ਕਰੋ ਪਲੀਜ਼, ਦਵਾਨ ਇੱਕ ਮਿੰਟ ਮਾਲੀ ਸਾਹਿਬ ਪਲੀਜ਼ ਰੁਕ ਜਾਓ, ਮਾਲੀ ਸਾਹਿਬ, ਮਾਲੀ ਸਾਹਿਬ ਇੱਕ ਮਿੰਟ ਰੁਕ ਜਾਓ ਸਰ, ਮਾਲੀ ਸਾਹਿਬ ਇੱਕ ਮਿੰਟ ਰੁਕ ਜਾਓ, ਮਾਲੀ ਸਾਹਿਬ ਮੈਨੂੰ ਜਵਾਬ ਲੈ ਲੈਂਦੋ ਸਰ, ਮਾਲੀ ਸਾਹਿਬ, ਮਾਲੀ ਸਾਹਿਬ ਇੱਕ ਮਿੰਟ ਜਵਾਬ ਲੈ ਲੈਂਦੋ ਸਰ, ਮਾਲੀ ਸਾਹਿਬ ਮੈਨੂੰ ਜਵਾਬ ਲੈ ਲੈਂਦੋ, ਦਵਾਨੰਦ ਅਰੋੜਾ ਜੀ ਜਿਹੜੇ ਉਹਨਾਂ ਨੇ ਸ਼ਬਦ ਵਰਤੇ ਆ ਸਰ, ਮੈਂ ਉਹਨਾਂ ਸ਼ਬਦਾਂ ਤੋਂ ਉਹਨਾਂ ਨੂੰ ਰੋਕਿਆ ਵੀ ਹੈ, ਦਵਾਨੰਦ ਅਰੋੜਾ ਜੀ ਸਰ, ਨਹੀਂ ਦਵਾਨੰਦ ਅਰੋੜਾ ਜੀ, ਮਾਲੀ ਸਾਹਿਬ ਇੱਕ ਮਿੰਟ ਪਲੀਜ਼, ਦਵਾਨੰਦ ਅਰੋੜਾ ਜੀ ਮੈਂ ਸਰ ਤੁਹਾਨੂੰ ਸਰ ਆਪਾਂ ਇੱਕ ਮਿੰਟ ਦਵਾਨੰਦ ਅਰੋੜਾ ਜੀ ਆਪਾਂ ਸੁਣਾਂਗੇ ਤਾਂ ਹੀ ਗੱਲ ਅੱਗੇ ਵਧੂਗੀ ਨਾ ਸਰ,
ਭੌਂਕਣ ਵਾਸਤੇ ਬੁਲਾਇਆ ਇੱਥੇ ਸਰ ਤੁਸੀਂ ਵੀ ਉਹੀ ਸ਼ਬਦ ਵਰਤਣ ਲੱਗ ਪਏ ਸਰ ਜਿਹਨਾਂ ਤੋਂ ਮੈਂ ਉਹਨੂੰ ਰੋਕ ਰਿਹਾ ਸਰ ਏਦਾਂ ਤਾਂ ਨਾ ਕਰੋ ਸਰ ਤੁਸੀਂ ਦੋਨੋਂ ਸਿਆਣੇ ਪੈਣੇ ਹੋ ਪੜ੍ਹੇ ਲਿਖੇ ਹੋ ਸਰ ਤੁਹਾਨੂੰ ਲੋਕ ਦੇਖਦੇ ਪਏ ਸਰ ਆਪਾਂ ਪਲੀਜ਼ ਸਰ ਏਦਾਂ ਨਾ ਕਰੀਏ ਸਰ ਏਦਾਂ ਨਾ ਕਰੀਏ ਸਰ ਏਦਾਂ ਨਾ ਕਰੀਏ ਪਲੀਜ਼ ਏਦਾਂ ਮਾਲੀ ਸਾਹਿਬ ਪਲੀਜ਼ ਮਾਲੀ ਸਾਹਿਬ ਇੱਕ ਮਿੰਟ ਪਲੀਜ਼ ਮਾਲੀ ਸਾਹਿਬ ਇੱਕ ਮਿੰਟ ਮੈਂ ਛੋਟਾ ਜਿਹਾ ਬ੍ਰੇਕ ਲੈ ਲਵਾਂ ਸਰ ਜੇ ਤੁਸੀਂ ਏਦਾਂ ਨਹੀਂ ਸ਼ਾਂਤੀ ਕਰਨੀ ਸਰ ਏਦਾਂ ਨਾ ਕਰੋ ਪਲੀਜ਼ ਸਰ ਏਦਾਂ ਨਾ ਕਰੋ ਆਪਣਾ ਇਸ਼ੂ ਇਹ ਨਹੀਂ ਹੈਗਾ ਇੱਕ ਮਿੰਟ ਦਿਮਾਗ ਮਤ ਰੋੜਾ ਜੀ ਆਪਾਂ ਕੀ ਇਹੋ ਜਿਹੀਆਂ ਗੱਲਾਂ ਕਰੀਆਂ ਨੇ ਦੱਸੋ ਆਪਾਂ ਸਭਿਅਕ ਗੱਲਾਂ ਕਰੀਏ ਆਪਾਂ ਕਿਉਂ ਇਹਨਾਂ ਮੁੱਦਿਆਂ 'ਚ ਪਏ ਹੋਏ ਹਾਂ ਮੈਨੂੰ ਸਮਝ ਨਹੀਂ ਆਈ ਦਿਵਾਨ ਅਮਤਰੋੜਾ ਜੀ ਕੀ ਕਹਿ ਰਹੇ ਹੋ ਤੁਸੀਂ ਉਹ ਫਿਰ ਬਕਵਾਸ ਕਰਨ ਡਏ ਇੱਕ ਮਿੰਟ ਸਰ ਆਪਾਂ ਭਾਸ਼ਾ ਸੰਜਮ ਰੱਖੀਏ ਸਰ ਮੈਂ ਵਾਰ ਵਾਰ ਕਹਿ ਰਿਹਾ ਸਰ ਤੁਹਾਨੂੰ ਵੀ ਕਹਿ ਰਿਹਾ ਉਹਨਾਂ ਨੂੰ ਵੀ ਕਹਿ ਰਿਹਾ ਸਰ ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਲੈਣਾ ਦਰਸ਼ਕੋ ਮੈਨੂੰ ਮਾਫ਼ ਕਰਨਾ ਮੈਨੂੰ ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ ਕਿਉਂਕਿ ਇਹ ਮੇਰੀ ਗੱਲ ਨਹੀਂ ਸੁਣ ਪਾ ਰਹੇ ਇਸ ਵੇਲੇ ਕਿਉਂਕਿ ਇਹ ਮੁੱਦਾ ਹੀ ਇਹੋ ਜਿਹਾ ਉੱਠ ਪਿਆ ਡਿਬੇਟ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਡੀਰੇਲ ਨਹੀਂ ਹੋਣ ਦੂੰਗਾ ਡਿਬੇਟ ਵਾਪਸ ਆ ਕੇ ਫਿਰ ਸਵਾਲ ਕਰੂੰਗਾ ਜ਼ਰੂਰ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕਿਸਾਨਾਂ ਦੇ ਮਨ ਕੀ ਬਾਤ ਸੰਜੀਦਗੀ ਨਾਲ ਸੁਣਨ ਦਾ ਮਨ ਬਣਾਏਗੀ ਕੇਂਦਰ ਸਰਕਾਰ ਮਹਿਮਾਨ ਸਾਡੇ ਨਾਲ ਮੌਜੂਦ ਹੈ ਕਿ ਅਸੀਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ ਵੈਸੇ ਖਾਲਿਸਤਾਨ ਦੇ ਮੁੱਦੇ 'ਤੇ ਡਿਬੇਟ ਹੋਵੇ ਤਾਂ ਸਾਰਿਆਂ ਨੂੰ TRP ਵੀ ਮਿਲ ਜਾਂਦੀ ਹੈ ਅਤੇ ਪ੍ਰੋਗਰਾਮ ਆ ਸਾਰੇ ਕਿਤੇ ਵੇਖਿਆ ਵੀ ਜਾਂਦਾ ਦਿਵਾਨ ਅਮਿਤ ਅਰੋੜਾ ਜੀ ਸਰ ਉਸ ਮੁੱਦੇ ਤੋਂ ਆਪਾਂ ਬਾਹਰ ਨਿਕਲੀਏ ਅਤੇ ਮੇਰਾ ਸਵਾਲ ਲੈ ਲਓ ਦਿਵਾਨ ਅਮਿਤ ਅਰੋੜਾ ਜੀ ਸਰ ਨਵੇਂ ਖੇਤੀ ਕਾਨੂੰਨਾਂ ਦੇ ਨਾਲ ਦਿਵਾਨ ਅਮਿਤ ਅਰੋੜਾ ਜੀ ਜਿਸ ਤਰੀਕੇ ਨਾਲ ਤੁਸੀਂ ਦਾਅਵਾ ਕਰਦੇ ਹੋ ਕਿ ਕਿਤੇ ਵੀ ਜਾ ਕੇ ਦੇਸ਼ ਦੇ ਵਿੱਚ ਕਿਤੇ ਵੀ ਜਾ ਕੇ ਆਪਦੀ ਫਸਲ ਵੇਚੀ ਜਾ ਸਕਦੀ ਹੈ ਦਿਵਾਨ ਅਮਿਤ ਅਰੋੜਾ ਜੀ ਇੱਦਾਂ ਹੀ ਆ ਸਰ ਹਾਂਜੀ ਅੱਛਾ ਸਰ ਇੱਕ ਟਵੀਟ ਪਿਆ ਮੇਰੇ ਕੋਲ ਖੱਟਰ ਸਾਹਿਬ ਦਾ ਸਰ ਮੈਂ ਪੜ੍ਹ ਕੇ ਸੁਣਾ ਰਿਹਾ ਅਮਿਤ ਅਰੋੜਾ ਜੀ ਵੈਸੇ ਤੁਹਾਨੂੰ ਪਤਾ ਵੀ ਹੋਊਗਾ ਮੈਂ ਪੜ੍ਹ ਕੇ ਸੁਣਾ ਰਿਹਾ ਉਹ ਕਹਿੰਦੇ ਹਰਿਆਣਾ ਕੀ ਅਨਾਜ ਮੰਡੀਓ ਮੇਂ ਬਾਜਰਾ 2150 ਕੁਇੰਟਲ ਕੀ ਦਰ 'ਚ ਖਰੀਦਾ ਜਾ ਰਿਹਾ ਜਬਕਿ ਪੜੋਸੀ ਰਾਜ ਰਾਜਸਥਾਨ ਮੇਂ 1300 ਕੇ ਭਾਵ ਪਰ ਬਾਜਰਾ ਵਿਕ ਰਹਾ ਹੈ ਇਸ ਲਈ ਵਹਾਂ ਸੇ ਬਾਜਰਾ ਲਾ ਕਰ ਹਰਿਆਣਾ ਮੇਂ ਵੇਚਨੇ ਕੀ ਸ਼ਿਕਾਇਤੇ ਮਿਲ ਰਹੀ ਹੈ ਵਹਾਂ ਕਾ ਬਾਜਰਾ ਯਹਾਂ ਬਿਕਨੇ ਨਹੀਂ ਦਿਆ ਜਾਏਗਾ ਇਹਦਾ ਮਤਲਬ ਹੈ ਖੇਤੀ ਕਾਨੂੰਨਾਂ ਦੇ ਉਲਟ ਗੱਲ ਕਰਦੇ ਪਏ ਖੱਟਰ ਸਾਹਿਬ ਦਿਵਾਨ ਅਮਿਤ ਅਰੋੜਾ ਜੀ ਸਰ ਫੈਕਟੂਅਲ ਗੱਲ ਕਰੀਓ ਪਲੀਜ਼ ਉਲਟ ਬੋਲਦੇ ਪਿਆ ਇਹਨਾਂ ਨੇ ਐਮਰਜੈਂਸੀ ਲਾਈ ਇੱਕ ਵੀ ਪ੍ਰਦਰਸ਼ਨ ਇਹਨਾਂ ਨੇ ਨਹੀਂ ਹੋਣ ਦਿੱਤਾ ਸਰ ਡੀਰੇਲ ਨਾ ਕਰੋ ਪਲੀਜ਼ ਸਰ ਡੀਰੇਲ ਨਾ ਕਰੋ ਦਿਵਾਨ ਅਮਿਤ ਅਰੋੜਾ ਜੀ ਇੱਦਾਂ ਡੀਰੇਲ ਹੋਊਗੀ ਨਹੀਂ ਸਰ ਜ਼ੋਰ ਲਾ ਲਓ ਸਰ ਨਹੀਂ ਹੋਊਗੀ ਡੀਰੇਲ ਸਰ ਮੈਂ ਕਹਿ ਰਿਹਾ ਸਰ ਨਹੀਂ ਡੀਰੇਲ ਹੋਣ ਦੂੰਗਾ ਸਰ ਸਰ ਮੈਨੂੰ ਪਤਾ ਮੁੱਦਾ ਕੀ ਹੈ ਸਰ ਮੈਨੂੰ ਪਤਾ ਦਿਵਾਨ ਅਮਿਤ ਅਰੋੜਾ ਜੀ ਮੈਂ ਕਹਿ ਰਿਹਾ ਸਰ ਕਾਂਗਰਸ ਸਰਕਾਰ ਦੀ ਨਿਖੇਧੀ ਕਰੋ ਤੁਸੀਂ ਕਹੋ ਕੋਵਿਡ-19 ਦੇ ਨਿਯਮਾਂ ਦੇ ਤਹਿਤ ਇਹਨਾਂ ਤੁਹਾਨੂੰ ਰੈਲੀਆਂ ਨਹੀਂ ਕਰਨ ਦਿੱਤੀਆਂ ਤੁਸੀਂ ਕਹੋ ਸਭ ਖੱਟਰ ਸਰਕਾਰ ਦੀ ਵੀ ਨਿਖੇਧੀ ਕਰਦੇ ਹੋ ਕਿ ਨਹੀਂ ਕਰਦੇ ਮੇਰਾ ਸਵਾਲ ਬੜਾ ਸਧਾਰਨ ਹੈ ਤੁਸੀਂ ਕਦੇ ਇਹਨਾਂ ਦੀ ਨਿਖੇਧੀ ਨਹੀਂ ਕਰਨਾ ਚਾਹੁੰਦੇ ਕਦੇ ਤੁਸੀਂ ਕਾਂਗਰਸ ਦੀ ਨਿਖੇਧੀ ਕਰਨਾ ਚਾਹੋ ਕਰੋ ਸਰ ਜਗਤਾਰ ਸੰਘੇੜਾ ਸਰ ਮੇਰਾ ਸਵਾਲ ਬੜਾ ਸਧਾਰਨ ਹੈ ਜਗਤਾਰ ਸੰਘੇੜਾ ਤੁਸੀਂ ਮੰਡੀ ਬੋਰਡ ਦੇ ਵਿੱਚ ਰਹੇ ਹੋ ਸਰ ਤੁਹਾਨੂੰ ਸਾਰਾ ਕੁਝ ਪਤਾ ਸਰ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਟਵੀਟ ਹੈ ਸਰ ਇਹਦਾ ਮਤਲਬ ਮੈਂ ਕੀ ਸਮਝਾਂ ਸੰਘੇੜਾ ਸਾਹਿਬ ਦੇਖੋ ਇਹਦੇ ਨਾਲ ਮੈਂ ਇੱਕ ਦੂਸਰੀ ਗੱਲ ਵੀ ਕਹਿਣੀ ਚਾਹੂੰਗਾ ਜਿਹੜੀ ਮਤਲਬ ਨਹੀਂ ਸਰਫਸ ਤੇ ਆ ਸਕੀ ਜਿਹੜਾ KP ਸਿੰਘ ਜੀ ਤੁਸੀਂ ਪਹਿਲੀ ਗੱਲ ਤਾਂ ਆਜ਼ਾਦੀ ਦੇਖ ਲਈਏ ਆਪਾਂ ਤੇ ਇਹਨਾਂ ਨੇ ਆਜ਼ਾਦੀ ਦੇਤੀ ਕਿਸਾਨ ਆਪਣੀ ਫਸਲ ਕਿਤੇ ਵੀ ਲਿਜਾ ਕੇ ਵੇਚ ਸਕਦਾ ਆ ਰਾਜੇਵਾਲ ਸਾਹਿਬ ਨੇ ਵੀ ਵਾਰ ਵਾਰ ਕਿਹਾ ਬਾਕੀ ਕਿਸਾਨ ਆਗੂ ਵੀ ਕਹਿ ਰਹੇ ਆ ਮੈਂ ਵੀ ਵਾਰ ਵਾਰ ਹਰ ਇੱਕ ਥਾਂ ਤੇ ਕਹਿੰਦਾ ਆ ਕਿ 1976 ਤੋਂ ਹੀ ਆਜ਼ਾਦੀ ਹੈ ਕਿਸਾਨ ਆਪਣੀ ਜਿਣਸ ਜਿੱਥੇ ਮਰਜ਼ੀ ਵੇਚ ਸਕਦਾ ਔਰ ਜਿੱਥੇ ਮਰਜ਼ੀ ਭੰਡਾਰ ਕਰ ਸਕਦਾ ਇੱਕ ਮਿੰਟ KP ਸਿੰਘ ਜੀ ਪੰਜਾਬ ਦੇ ਵਿੱਚ ਸੇਬ ਬਾਹਰੋਂ ਨਹੀਂ ਆਉਂਦਾ HP ਦਾ ਸੇਬ ਹਰ ਜਗ੍ਹਾ ਜਾਂਦਾ ਪਿਆਜ਼ ਬਾਹਰੋਂ ਆਉਂਦਾ ਕੇਲਾ ਬਾਹਰੋਂ ਆਉਂਦਾ ਸੋ ਇਹ ਪਹਿਲਾਂ ਹੀ ਫ੍ਰੀ ਮੂਵਮੈਂਟ ਹੈ ਕਿਸਾਨ ਕਿਤੇ ਵੀ ਵੇਚ ਸਕਦਾ ਉਹਦੀ ਕੋਈ ਪਾਬੰਦੀ ਨਹੀਂ ਸੀ ਇਹ ਝੂਠ ਬੋਲ ਰਹੇ ਆ ਕਿ ਇਹਨਾਂ ਨੇ ਆਜ਼ਾਦੀ ਦਿੱਤੀ ਹੈ ਪਰ
ਜਿਹੜਾ ਝੋਨਾ ਕਣਕ ਝੋਨਾ ਆ ਜਿਹੜੇ ਮੈਜੋਰਟੀ ਫਾਰਮਰ 2.5 ਏਕੜ ਤੋਂ ਥੱਲੇ ਆ 5 ਏਕੜ ਦੇ ਥੱਲੇ 75% ਨੇ ਉਹਨਾਂ ਕੋਲ ਮਾਰਕੀਟੇਬਲ ਸਰਪਲਸ ਨਹੀਂ ਹੁੰਦਾ ਇੰਨਾ ਸਾਧਨ ਨਹੀਂ ਹੈਗੇ ਉਹ ਬਾਹਰ ਜਾ ਕੇ ਕਿਤੇ ਬੈਟਰ ਪ੍ਰਾਈਸ ਤੇ ਨਹੀਂ ਵੇਚ ਸਕਦੇ ਔਰ ਜਿਹੜਾ ਬਾਹਰੋਂ ਵੀ ਹੁਣ ਝੋਨਾ ਆ ਵਪਾਰੀ ਲੈ ਕੇ ਆਇਆ ਕਿਸਾਨ ਨਹੀਂ ਲੈ ਕੇ ਆਏ ਸੋ ਕਿਸਾਨਾਂ ਨੂੰ ਆਜ਼ਾਦੀ ਪਹਿਲਾਂ ਹੀ ਸੀ ਕੋਈ ਨਵੀਂ ਨਹੀਂ ਦਿੱਤੀ ਇਹਨਾਂ ਨੇ ਉਹਦਾ ਕਿਸਾਨ ਫਾਇਦਾ ਨਹੀਂ ਉਠਾ ਸਕਦੇ ਨੰਬਰ 2 ਤੇ ਜਿਹੜੇ ਵਿਚੋਲੀਏ ਦੀ ਗੱਲ ਕੀਤੀ ਉਹ ਤਾਂ ਮੁੱਕਰ ਗਏ ਇਹ ਸਾਰੀਆਂ ਗੱਲਾਂ ਤੋਂ ਮੁੱਕਰਿਆ ਇੱਕ ਵੀ ਕਿਸਾਨ ਨੂੰ ਇਹਦਾ ਫਾਇਦਾ ਨਹੀਂ ਇਹ ਕਾਨੂੰਨ ਇਹਨਾਂ ਨੇ ਵਪਾਰੀ ਲਈ ਬਣਾਏ ਆ ਜੋ ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ ਆ ਤੇ ਜੋ ਦੀਵਾਨ ਜੀ ਨੇ ਇਹਦਾ ਜਵਾਬ ਦਿੱਤਾ ਕਿ ਉਹਨਾਂ ਨੇ ਕੋਵਿਡ ਦੇ ਨਾਂ ਤੇ ਕੀਤਾ ਤੁਸੀਂ ਨੀਅਤ ਦੇਖ ਲਈ ਨਾ ਤੇ ਕਿਹੜੀ ਚੀਜ਼ ਕਿਹੜੇ ਬਹਾਨੇ ਕਰਨੀ ਹੈ ਕਰਨੀ ਇਹਨਾਂ ਨੇ ਆਪਣੀ ਡਿਕਟੇਟਰਸ਼ਿਪ ਹੈ ਉਹ ਦੈਟ ਇਜ਼ ਇਲੀਗਲ ਠੀਕ ਠੀਕ ਇਹਨਾਂ ਕਾਨੂੰਨਾਂ ਦੇ ਅਨੁਸਾਰ ਇਲੀਗਲ ਹੈ ਨਾਲੇ ਕਾਨੂੰਨ ਬਣਾਈ ਜਾਂਦੇ ਨਾਲੇ ਉਹਦਾ ਵਿਰੋਧ ਕਰੀ ਜਾ ਰਹੇ ਠੀਕ ਹਰਦੀਪ ਸਿੰਘ ਕਿਸਾਨ ਦੀ ਆਜ਼ਾਦੀ ਪਹਿਲਾਂ ਹੀ ਹੈਗੀ ਆ ਠੀਕ ਠੀਕ ਉਹ ਵਪਾਰੀ ਤੇ ਪਾਬੰਦੀ ਸੀਗੀ ਇੰਟਰਸਟ ਠੀਕ ਠੀਕ ਸਰ ਠੀਕ ਕਿਉਂ ਆ ਠੀਕ ਠੀਕ ਆਪ ਦੀ ਗੱਲ ਠੀਕ ਠੀਕ ਹੈ ਸਰ ਇੱਕ ਮਿੰਟ ਆ ਰਿਹਾ ਦਵਾਨੰਦ ਥੋੜਾ ਜਾਊਂਗਾ ਹਰਦੀਪ ਸਿੰਘ ਕਿੰਗਰਾ ਸਰ ਤੁਸੀਂ ਇਹਨਾਂ ਤੇ ਕੋਈ ਟਿੱਪਣੀ ਕਰਨਾ ਚਾਹੁੰਦੇ ਹੋ ਇਸ ਟਵੀਟ ਤੇ ਸਰ 2 ਦਿਨ ਪੁਰਾਣਾ ਟਵੀਟ ਹੈ ਵੈਸੇ ਦੇਖੋ ਇੱਕ ਬੜੀ ਪੁਰਾਣੀ ਕਹਾਵਤ ਹੈ ਪੰਜਾਬ ਦੇ ਵਿੱਚ ਕੋਈ ਬੰਦਾ ਕਿਸੇ ਦਾ ਹਲ ਲੈ ਗਿਆ ਚੋਰੀ ਕਰਕੇ ਉਹ ਕਹਿੰਦਾ ਤੂੰ ਹਲ ਚੋਰੀ ਕਰਕੇ ਲੈ ਗਿਆ ਉਹ ਕਹਿੰਦਾ ਜਾ ਵੇ ਜਾ ਤੂੰ ਕਿਹੜਾ ਬੁੜੀ ਦਾ ਮਰਨਾ ਕੀਤਾ ਸੀ ਉਹ ਭਾਈ ਅਰੋੜਾ ਸਾਹਿਬ ਬੜੇ ਪੜ੍ਹੇ ਲਿਖੇ ਬੰਦੇ ਹੋ ਤੁਸੀਂ ਇੱਕ ਗੱਲ ਤੇ ਬਹਿਸ ਕਰੋ ਆਪਾਂ ਕਿਸਾਨਾਂ ਤੇ ਬਹਿਸ ਕਰ ਰਹੇ ਹਾਂ ਆਪਾਂ ਜਿੱਦੇ ਵਜ਼ੀਫਿਆਂ ਤੇ ਬਹਿਸ ਕਰਾਂਗੇ ਮੈਂ ਤੁਹਾਨੂੰ ਜਵਾਬ ਦੇ ਦਿਆਂਗਾ ਪਰ ਅੱਜ ਵਜ਼ੀਫੇ ਵਿੱਚ ਨਾ ਲਿਆਈਏ ਠੀਕ ਹੈ ਆਪਾਂ ਵੱਡੇ ਵੱਡੇ ਰਫੇਲ ਲਿਆਵਾਂ ਇੱਥੇ ਮੈਂ ਰਫੇਲ ਦਾ ਘੁਟਾਲਾ ਕਿਗਰਾ ਸਾਹਿਬ ਤੁਸੀਂ ਅੱਗੇ ਵਧੋ ਸਰ ਮੈਂ ਉਹਨਾਂ ਨੂੰ ਕਹਿ ਚੁੱਕਿਆ ਸਰ ਪਹਿਲਾਂ ਆਪਾਂ ਟਾਈਮ ਨਾ ਵੇਸਟ ਕਰੀਏ ਸਰ ਚੰਗਾ ਨਹੀਂ ਲੱਗਦਾ ਹੈ ਨਹੀਂ ਨਹੀਂ ਇਹ ਚੰਗਾ ਨਹੀਂ ਲੱਗਦਾ ਮੈਂ ਤੁਹਾਨੂੰ ਦੱਸਦਾ ਖੱਟੜ ਸਾਹਿਬ ਦਾ ਜਿਹੜਾ ਟਵੀਟ ਹੈ ਦੇਖੋ ਤੁਸੀਂ ਇੱਕ ਗੱਲ ਯਾਦ ਰੱਖੋ ਖੱਟੜ ਸਾਹਿਬ ਨੂੰ ਵੀ ਵੋਟਾਂ ਚਾਹੀਦੀਆਂ ਵੋਟਾਂ ਸਭ ਨੂੰ ਚਾਹੀਦੀਆਂ ਮੈਂ ਹੈਰਾਨ ਆ ਕਿ 80% ਲੋਕ ਇਹਨਾਂ ਤਿੰਨਾਂ ਕਾਨੂੰਨਾਂ ਤੋਂ ਔਖੇ ਹੈ ਇਹ ਬੀਜੇਪੀ ਦੀ ਸਿਆਸਤ ਕੀ ਹੈ ਕਿ ਇਹ ਅੜੇ ਹੋਏ ਆ ਇਹਨਾਂ ਤਿੰਨਾਂ ਕਾਨੂੰਨਾਂ ਦੇ ਉੱਤੇ ਇਹ ਧਰਮ ਦੇ ਨਾਂ ਦੇ ਉੱਤੇ ਦੇਸ਼ ਨੂੰ ਵੰਡ ਕੇ ਇਹਨਾਂ ਨੂੰ ਪੱਕਾ ਪਤਾ ਵੀ ਅਰੋੜਾ ਸਾਹਿਬ ਦੀ ਵੋਟ ਮੈਨੂੰ ਪੈਣੀ ਆ ਭਾਵੇਂ ਮੈਂ ਕਿਸਾਨਾਂ ਦਾ ਗੱਲ ਘੁੱਟ ਦਿਆਂ ਚਲੋ ਠੀਕ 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 ਹੈ ਸਰ ਵਿਦੇਸ਼ ਨੂੰ ਇੰਨਾ ਵੰਡ ਦਿੱਤਾ ਗਿਆ ਠੀਕ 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 ਕਿ ਦੇਸ਼ ਧਰਮ ਤੋਂ ਬਿਨਾਂ ਸੋਚਦਾ ਹੀ ਕੁਝ ਨਹੀਂਗਾ ਠੀਕ ਹੈ ਮਾਲੀ ਸਾਹਿਬ ਇੱਕ ਮਿੰਟ ਪਲੀਜ਼ ਸਰ ਕਿਗਰਾ ਸਾਹਿਬ ਤੁਹਾਡਾ ਆਰਗੂਮੈਂਟ ਆ ਗਿਆ ਸਰ ਪਲੀਜ਼ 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 ਡਰ ਪਾ ਦਿੱਤਾ ਠੀਕ ਠੀਕ ਹੈ ਸਰ ਠੀਕ ਠੀਕ ਹੈ ਮਾਲੀ ਸਾਹਿਬ ਇਹ ਕਹਿ ਰਹੇ ਇੱਕ ਮਿੰਟ ਕਿਗਰਾ ਸਾਹਿਬ ਇੱਕ ਮਿੰਟ ਪਲੀਜ਼ ਸਰ ਕਿਗਰਾ ਸਾਹਿਬ ਰੁਕ ਜਾ ਕਰੋ ਸਰ ਰੁਕ ਜਾ ਪਹਿਲੇ ਬੰਦੇ ਨਹੀਂ ਹੈ ਧਰਮ ਨੂੰ ਕਿਗਰਾ ਸਾਹਿਬ ਰੁਕ ਜਾ ਕਰੋ ਸਰ ਬੀਜੇਪੀ ਪਹਿਲੇ ਨਹੀਂ ਹੈ ਧਰਮ ਸਰ ਰੁਕ ਜਾ ਕਰੋ ਕਿਗਰਾ ਸਾਹਿਬ ਰੁਕ ਰਾਜਾ ਮਹਾਰਾਜਾ ਨੇ ਧਰਮ ਕਿਗਰਾ ਸਾਹਿਬ ਰੁਕ ਜਾ ਕਰੋ ਸਰ ਰੁਕ ਜਾ ਕਰੋ ਕਿਗਰਾ ਸਾਹਿਬ ਰੁਕ ਜਾ ਕਰੋ ਰੁਕ ਜਾ ਕਰੋ ਸਰ ਰੁਕ ਜਾ ਕਰੋ ਸਰ ਮਾਲੀ ਸਾਹਿਬ ਕਿਗਰਾ ਸਾਹਿਬ ਇਹ ਗੱਲ ਕਹਿ ਰਹੀ ਹੈ ਕਿ ਬੀਜੇਪੀ ਧਰਮ ਦੇ ਨਾਂ ਤੇ ਵੰਡ ਰਹੀ ਹੈ ਦੇਸ਼ ਨੂੰ ਮੇਰਾ ਸਵਾਲ ਹੈ ਮਾਲੀ ਸਾਹਿਬ ਮੇਰਾ ਸਵਾਲ ਥੋੜਾ ਜਿਹਾ ਇਹਦੇ ਤੋਂ ਹਟ ਕੇ ਆ ਜੋ ਕਾਂਗਰਸ ਨੇ ਵੰਡਿਆ ਸੀ ਸਰ ਪੰਜਾਬ ਹਰਿਆਣਾ ਦੇ ਵਿੱਚ ਸਿਆਸੀ ਲਕੀਰਾਂ ਖਿੱਚੀਆਂ ਸੀਗੀਆਂ ਮੇਰਾ ਤਾਂ ਬੀਜੇਪੀ ਨੇ ਸਰ ਪੰਜਾਬ ਤੇ ਹਰਿਆਣਾ ਦੇ ਬਸ਼ਿੰਦਿਆਂ ਨੂੰ ਸਰ ਇਕੱਠੇ ਕਰਤਾ ਮਾਲੀ ਸਾਹਿਬ ਦੇਖੋ ਜੀ ਗੱਲ ਇਹ ਆ ਧਰਮ ਦੇ ਆਧਾਰ ਤੇ ਸਿਆਸਤ ਕੀਤੀ ਜਾ ਰਹੀ ਆ ਜਿਹਨੂੰ ਜਿੱਥੇ ਉਹ ਸੂਤ ਆਉਂਦਾ ਉਹ ਧਰਮ ਦੇ ਆਧਾਰ ਤੇ ਸਿਆਸਤ ਕਰਦਾ ਕਾਂਗਰਸ ਨੇ ਵੀ ਕੀਤੀ ਆ ਬੀਜੇਪੀ ਵੀ ਕਰ ਰਹੀ ਆ ਤੇ ਐਤਕੀ ਦੀਵਾਲੀ ਮੌਕੇ ਕੇਜਰੀਵਾਲ ਜੀ ਨੇ ਵੀ ਕੀਤੀ ਆ ਵੀ ਆਪਾਂ ਮੰਤਰ ਪੜਾਂਗੇ ਇਕੱਠੇ ਸਾਰੇ ਕਰਾਂਗੇ ਉਹ ਤੋਂ ਵਿਵਰਕ ਪੈਦਾ ਹੋਣਗੀਆਂ ਹੋਣਗੀਆਂ ਪਰ ਮੇਰਾ ਸਵਾਲ ਇਹ ਆ ਵੀ ਜਦੋਂ ਆਪਾਂ ਅਸੂਲੀ ਗੱਲ ਕਰਦੇ ਆ ਨਾ ਜੀ ਉਦੋਂ ਤੁਸੀਂ ਪਾਰਟੀ ਬਾਰੇ ਨਾ ਬੋਲੋ ਉਦੋਂ ਤੁਸੀਂ ਅਸੂਲੀ ਗੱਲ ਕਰੋ ਵੀ ਅਸੂਲੀ ਤੌਰ ਤੇ ਆਹ ਗੱਲ ਸਹੀ ਬਣਦੀ ਆ ਕਿਉਂਕਿ ਪੰਜਾਬ ਦੇ ਵਿੱਚ ਧਰਮ ਦੇ ਆਧਾਰ ਤੇ ਵੰਡ ਹੁੰਦੀ ਰਹੀ ਆ ਜਦੋਂ ਪੰਜਾਬ ਦੇ ਹੱਕਾਂ ਲਈ ਲੜਾਈ ਹੋਈ ਆ ਪੰਜਾਬ 'ਚ ਹਿੰਦੂ ਸਿੱਖਾਂ ਦਾ ਨਾਂ ਦਰਜਾ ਹੋਇਆ ਨਾ ਲੜਾਈ ਆ ਨਾ ਕਦੇ ਨਫ਼ਰਤ ਹੋਈ ਆ ਕਦੇ ਨਹੀਂ ਹੋਇਆ ਪੰਜਾਬ ਦੇ ਹੱਕਾਂ ਲਈ ਲੜਾਈ ਹੁੰਦੀ ਆ ਉਦੋਂ ਪਰ ਕਿਸਾਨ ਅੰਦੋਲਨ ਨੇ ਉਹ ਪ੍ਰੋਬਲਮ ਮਿਹਨਤੀ ਆੜਤੀ ਆ ਕਿਸਾਨ ਅੰਦੋਲਨ ਦੇ ਹੱਕ 'ਚ ਦੁਕਾਨਦਾਰ ਕਿਸਾਨ ਅੰਦੋਲਨ ਦੇ ਹੱਕ 'ਚ ਆਮ ਰਸੋਈ ਵਾਲਾ ਬੰਦਾ ਆਮ ਕਿਸਾਨ ਅੰਦੋਲਨ ਦੇ ਹੱਕ 'ਚ ਸੋ ਇਹ ਜਿਹੜੀਆਂ ਚਾਲਾਂ ਹੁਣ ਤੱਕ ਸਰਕਾਰਾਂ ਵਰਤਦੀਆਂ ਰਹੀਆਂ ਨੇ ਹੁਣ ਤੱਕ ਇਹਨਾਂ ਨੇ ਉਹਨੂੰ ਫੇਲ ਕੀਤਾ ਉਹਦੇ ਸਿਰ ਇਹ ਹੈ ਵੀ ਬੀਜੇਪੀ ਲਗਾਤਾਰ ਬੈਕਫੁੱਟ ਤੇ ਜਾ ਰਹੀ ਆ ਇੱਕ ਗੱਲ ਤੋਂ ਦੂਜੀ ਤੋਂ ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਕੋਵਿਡ ਆ ਅੱਛਾ ਜੀ ਕੋਵਿਡ ਦੇ ਨਾਲ ਲੋਕਾਂ ਨੇ GT ਰੋਡ ਤੇ ਟਰਾਲੀਆਂ ਲੈ ਕੇ ਲੰਘ ਜਾਣਾ ਸੀ ਉਹ ਕਿਹੜੇ ਕੋਵਿਡ ਦੀ ਉਲੰਘਣਾ ਸੀ ਜੀ ਇੱਕ ਟਰਾਲੀ 'ਚ 10 ਤੋਂ 15 ਬੰਦੇ ਸੀ ਤੁਸੀਂ ਬੈਰੀਕੇਡ ਲਾਏ ਤੁਸੀਂ ਉੱਥੇ ਜੋ ਕੁਛ ਕੀਤਾ ਕੋਵਿਡ ਦੀ ਲੰਘਣਾ ਕਰਕੇ ਕੀਤਾ ਫਿਰ ਤੁਸੀਂ ਸੂਈ ਪ੍ਰਸਤ ਮੈਂ ਕਹਿੰਦਾ ਲੱਖਾਂ ਲੋਕ ਅੱਜ ਉੱਥੇ ਬੈਠੇ ਨੇ ਦਿੱਲੀ ਤੇ ਅੱਜ ਤੁਸੀਂ ਕਹਿ ਰਹੇ ਹੋ ਬੈਠੇ ਰਹੋ ਸਾਨੂੰ ਕੋਈ ਇਤਰਾਜ਼ ਨਹੀਂ ਜੀ ਆਓ ਆਪਾਂ ਗੱਲ ਕਰੀਏ ਸੋ ਇਹ ਮੌਕਾ ਪ੍ਰਸਤ ਦਲੀਲਾਂ ਨੇ ਇਹਨਾਂ ਦਾ ਕੋਈ ਮਤਲਬ ਨਹੀਂ ਮਤਲਬ ਇਹ ਹੈ ਵੀ ਲੋਕਾਂ ਦਾ ਧਿਆਨ ਸੰਘਰਸ਼ ਤੋਂ ਹਟਾ ਕੇ ਅਸੀਂ ਦੂਜੇ ਪਾਸੇ ਕਿਵੇਂ ਲਾਉਣਾ ਠੀਕ ਠੀਕ ਹੈ ਮੈਂ ਇੱਕ ਮਿੰਟ ਦਵਾਨੇ ਮਤਲਬ ਜੀ ਇੱਕ ਮਿੰਟ ਆ ਰਿਹਾ ਮਾਲੀ ਸਾਹਿਬ ਥੋੜ੍ਹਾ ਜਿਹਾ ਅੱਗੇ ਅੱਗੇ ਬੈਠੋ ਮਾਲੀ ਸਾਹਿਬ ਮੇਰਾ ਸਵਾਲ ਇਹ ਹੈ
जो हम शर्तों वाली सियासत शुरू हुई भी है कि शर्त लाओ जी पहले तुम बराड़ी आओ फिर गलबात करांगे, ये जो किसान जथेबंदियां कह रही हैं कि बराड़ी नू ओपन जेल तो तुम पासे करो फिर असी गलबात करांगे, सर हुण ये मामला सुलझूगा किवें, सर गलबात होगी, गलबात की टेबल पर आया जाऊगा कि नहीं, क्योंकि प्रधानमंत्री साहब अज ही सर वाराणसी बयान दे रहे हैं। देखो जी प्रधानमंत्री की कहना, देखो ये तो हरेक सरकार ये गल्लां करदी हुंदी आ, एक बंदा कुछ कहना दूजा कुछ कहना, मनोहर लाल खट्टर जो कहना ये कहने असीं नहीं जी उहनूं मंनदे, वो खालिस्तानी कहना फलाना कहना, सो इस करके ये सारा भाऊ गल्लां ने बीजेपी, मैं तुहानूं पहलां भी कहा बीजेपी ने दिल्ली च नाकेबंदी कीती सी किसे नूं वड़ नहीं देना, उहदे जाल च फसी हुई आ, उह निकलण दीआं चालां चल रही आ पर लगातार उह फस रही आ। ठीक है, हाँ जी दीवान जी की कहना चाह रहे हो, लास्ट कमेंट सर दीवान जी फटाफट। देखो मैं असीं सारे पैनल पैनलिस्ट जिहड़े आ उह पंजाब नूं बिलोंग करदे आ, पंजाब बारे आपां कोई गल नहीं कर रहे, मोहाली साहब कोविड की गल कर रहे, मोहाली साहब मैनूं इह दसो कि जिहड़े पंजाब दे प्रदर्शन होए आम आदमी पार्टी दे संघेड़ा साहब बैठे आ इन्हां नूं पुछो कि इन्हां ने चंडीगढ़ दे विच प्रदर्शन कीता वजीफा घोटाले दा, इन्हां ते कैनन वर्षा क्यों कीती गई इन्हां दे विधायकां ते, बिहार चोणां दे विच सर कट क्यों कीता सीगा सर, मैं सारा सवाल कर लूंगा दवाना मित्रोड़ा जी, फिर ना सर डिबेट नूं डीरेल ना करो सर, प्लीज डिबेट नूं डीरेल ना करो दवाना मित्रोड़ा जी, सर होगा नहीं सर, होगा नहीं सर, मैं कह रहा सर मैं होण नहीं दूंगा। हाँ जी जगतार सिंह जी लास्ट कमेंट सर। केपी सिंह जी डिबेट अज दायरे च नहीं रही, चलो कोई गल नहीं, हरियाणा सरकार ने इलीगल काम किया ना, कोविड के नहीं मुकदमे दर्ज किए, मुकदमे दर्ज किए 307 दे इरादा कतल दे, सो मैं तो तुहाडे माध्यम राही केंद्र सरकार नूं यही बेनती करूंगा मोदी साहब नूं कि झूठ बोलना छड्डो, हर एक झूठ तुहाडा पंचायत दे विच सामने नंगा हो गया, किसानां दी गल सुनो, किसानां दे जिहड़े विरोधी कानून आ इन्हां नूं रद्द करो। एक मिनट संघेड़ा साहब मेरे एक सवाल का जवाब दे दो, तुम कह रहे थे नोटिफिकेशन सर मैं समझ नहीं आ रहे, जो सर समझ आ गए डिबेट तो बाद ते तुसी अरविंद केजरीवाल नूं सर कहोगे पंजाब यूनिट कहूगी उन्होंने कि नहीं कहोगे? मैं कहना जी ओदे विच प्रोविजन ही है नहीं स्टेट की नोटिफिकेशन की, केपी सिंह जी जिहड़े सेंटर दे कानून है ओह उन्होंने रूल भी नाल ही नोटिफाई किए हुए आ, ए ए कांग्रेस गुमराह कर रही है संघेड़ा साहब, कांग्रेस गुमराह कर रही है, नहीं देखो गल सुनो मैं ओदे विच पढ़ के थोनू दसूंगा, मैं थोड़े नाल मेरी जिहड़ी हुण गल कर रहे जिहड़ी चीज मैनूं पता ही नहीं है ओदे ते मैनूं बाकी भी ना मेरी डिबेट खराब करो ना, ओदे बारे जो कोई भी गलबात जिहड़ी गल होगी संघेड़ा साहब तुसीं कह रहे सी, संघेड़ा साहब तुसीं कह रहे सी कि डिबेट अपनी दायरे चों बाहर जा रही है सर, पार्टी जे कोई निकलदी है ना अदरवाइज साडा इदां दी कोई इरादा नहीं है। ठीक है तुसीं कह रहे सी डिबेट दायरे चों बाहर जा रही है, मैं तां दायरे च लियाउण दी कोशिश करदा सर, तां ही मैं कहा मैनूं वी समझ आ जावे असल च हुंदा की है। चलो बहुत धन्यवाद माली साहब, लास्ट कमेंट थोड़ा चाहिए माली साहब, माली साहब मैंने दसो हुण केंद्र सरकार मन की बात है जी वो आप तो करती है सर, किसानों के मन की गल सुनूगी कि नहीं सुनूगी, लास्ट कमेंट फटाफट सुननी पैनी है जी। देखो जो मैं ये लगता जेडे हिसाब नाल किसान अंदोलन बदनाम करने खातर उन्होंने रोकण खातर जो कुछ किया सारे इन्हों उल्ट भुगत गया, प्रैशर एडा बड़ा बन गया भी दिल्ली के लोग भी यह कह लग गए भी तुम दिल्ली यह अखाड़ा क्यों बना रहे हो, सो इस करके मैनू यह लगता गल उन्होंने सुननी पऊ, चलो हल की निकलता यह आने वाला समा दसू, चलो पर मैनू एक गल का भरोसा भी किसान जथेबंदियों की ताकत जी विकेंद्रीकरण की आ, यह किसी एक ताकत एक बंद के हाथ च नहीं, जो मर्जी फैसला कर ले समूहक तौर पर सही फैसले लैणगे मैनू यह आस बजती है जी। चलो बहुत धन्यवाद माली साहब, दवाना मित्रोड़ा जी बहुत धनबाद, हरदीप सिंह बहुत धनबाद, जगतार सिंह सत श्रीकाल जी, सारिआं दा बहुत धन्यवाद है, किहड़े मोड़ ते किसान अंदोलन सी एक सवाल कीता सीगा, इस मोड़ दे विचाले बहुत सारे सवाल आए आ, तो उन्हां सवालों दे विचाले कुछ आगू आ जिहड़े आपे तो बाहर भी हो जांदे, कुछ बुलारे आपे तो बाहर भी हो जांदे आ, उहदे लई मैं खिमा दा जाचक, पर असीं कोशिश करते हैं कि डिबेट नूं फोकस किया जाए, डिबेट नूं डीरेल ना होण दित्ता जाए, पर डिबेट डीरेल हो सकती है, डिबेट दायरे तो बाहर भी हो सकती है, पर मैनूं इउं लगता है किसान अंदोलन दायरे तो बाहर नहीं हैगा, किसान अंदोलन फोकस है, उन्होंने पता प्रोड्यूसर ते कंज्यूमर आ जिहड़े उन्हां दे हालात की होणगे, इस करके उत्थे डटे हुए आ, केंद्र सरकार कदों गल सुनती है किन्नी संजीदगी नाल सुनती है, इस सवाल भविख दी गोद विच पिया, पर मिस्टर माली कह रहे हैं
कि केंद्र नूं गल सुननी पवेगी। इंतजार करते हैं जो केंद्र गल सुनू तो गल किन्नी तुरू, असं उसका इंतजार कर रहे हैं। बहुत धन्यवाद।